जो कुछ बाबा जी मुहम्मद शफी नाल 1947 विच बीतिया, जेकर वो यूरोप अमरीका विच किसे नाल होया हुंदा तां उस कहानी उत्ते हॉलीवुड हुण तक फिल्म बना चुकिया होना सी। फट्टा नाल चूर चूर जुस्सा लैके जिस तरह एक 11 सालां दे कल मुकल्ले बाल ने पाकिस्तान वल सफ़र किया, वह सुन के रूह कंब जाती है। कदे जान बचाउण लई दरिया विच छाल मारी ते कदे कमादां विच लुक के रातां गुजारियां। घर वालियां ने यह समझ लिया कि वह राह विच मार दिता गया, पर एक साल बाद अचनचेत अपने माँ बाप दे सामने जा खलोना भी एक हैरान कर देण वाली कहानी है। असीं यकीन नाल कह सकते हाँ कि यह वीडियो शुरू करन तो बाद तुसीं पूरी वेख्या बिना नहीं रह सकोगे। मेरा बाजो इस तरह होया ना सैड ते उत्तो एक खड़े होकर बरछी उत्ते कबो दित्ती विच। अच्छा, आ देखो जी, बिल्कुल आ बरछी। हाँ जी, हाँ जी। अच्छा, जो एक खबोती तो एक ने मेरे नाजुक जगह बरछी वाली आवे है, इतों तक छोटा नहीं बहुत बड़ा है, और हथ आई आ सारा उच्चा अजे भी। जवान बच्ची पाती रौला शोर पाती, मैं मेरी माँ से मारो साड़िया जे बच्चिया जे बच्ची एडी खूबसूरत माँ वास्ते लुकोदी फिरी बेचारी, आखिर माँ का साथ खत्म हो गया। एक ने सजे पास फड़ लिया कि खप्यो और चित्तड़ा के बाद जो म्यान नहीं होता तलवार वो खिंच के लै गए। जितों तक आवाज आती रही मेरे कान सुनते रह गए, लेकिन मैं की कर सकता। वो भी सिख सी, उन्हें कहा मैं वेख के उठा ना तो उठ देखा तो मैं फिर हो गया लम्मा भी हूँ मैं मार देगा। तो उन्हें कहा बेटे मेरी सुन गल, जे तेरे च जान है ना भज सकदा तो मेरी तरफ ना इधर चला जा, दौड़ जा लुक जा, सिख भरे आ दे सड़क भरी आँदी है, ले जा चाह फौजिया की। किसी कहा भी तू इन हाथ ला दे, फिर पिट जा पिटिया जाता मुसलमान का तो हाथ लाया नहीं खाते। मैनू की पता उहदे बंदे दे कहणे मैं हाथ ला। अच्छा, उहदे चाह नूं उह जिहड़ी नाश्ता ले जांदा सी उहने रौला पाता मुसले ने हाथ लाता, उहने आके तैनूं फड़ लिया। उहने कहा वे महाजन ना दरवाजा, उहने कहा तू आवाज मारे नाल शफी है, ओए उहने आवाज मारी मेरे पैरां 'च मिट्टी लग गई, मैनूं कौन आवाज मारन वाला, मैं दौड़ के चला गया। बाबा जी, तुहाडा पूरा नाम की है? मुहम्मद शफी। ते बाप दा की नाम सी? जमालुद्दीन। बाबा जी, आपां किस बरादरी तो ताल्लुक रखदे हां? राजपूत बरादरी। सन 47 दी वंड होई तो तुहाडी उम्र किन्नी सी? मेरी 11 साल उम्र सी। अपना पिछला पिंड केड़ा सी? तहसील जीरा, जिला फिरोजपुर, और शहर दे रहण वाला। जीरा शहर सी। अच्छा जी। तहसील भी सी। ठीक है। इस दियां 3-4 फिरोजपुर दी तहसीलां ने। अच्छा, मुक्तसर। ठीक है, ठीक है। और जीरा। ठीक है। जिस पिंड तुसी रहिंदे सी उहदा नाम की सी? उसका नाम सी जी माछियां वाली बस्ती। हाँ। महला राजपूता। साइड ते सी। ठीक है। इंदे आल दुआले दे पिंड केड़े सी? आरदा दे नूरपुर। और बैकां। सनेर और तलवंडी। राजपूता तलवंडी चाड़ी तरफ से साडे। ठीक है। हाँ जी। ये दसो कि इस पिंड विच कि सारे कोरे मुसलमान बैठे सी? सब बस्ती मुसलमाना दी सी, कोई हिंदू सिख इहदे च नहीं सी। हाँ। साथों जड़े असी कमेटी तो बाहर सी, जड़े कमेटी दा अंदर शहर सी उधर सिख और हिंदू बहुत ज्यादा लफती सी। अपना पिंड सारा मुसलमाना दा पिंड सी, इहदे विच मुसलमाना दी केड़ी केड़ी बरादरियां बैठियां सी? ਇਹਦੇ ਵਿੱਚ ਜ਼ਿਆਦਾਤਰ ਰਾਜਪੂਤ। ਉਹ ਮੁਖਤਲਿਫ ਕੌਮਾਂ ਸਾਨੂੰ ਇਹਨਾਂ ਦੇ ਵਿੱਚ ਸ਼ਹਿਰਾਂ 'ਚ ਇਹਦੇ ਪਤਾ ਲੱਗਦਾ ਵੀ ਆਹ ਕੌਣ ਅਤੇ ਆਹ ਕੌਣ ਹੈ। ਇਹ ਵੀ ਤਕਰੀਬਨ ਸ਼ਹਿਰੀ ਏਰੀਆ ਸੀ? ਹਾਂ ਜੀ। ਠੀਕ ਹੈ। ਹਾਂ ਬਾਬਾ ਜੀ, ਤੁਹਾਡੇ ਵਾਲਦ ਸਾਹਿਬ ਕੀ ਕੰਮ ਕਰਦੇ ਸੀ? ਇਹ ਜ਼ਿੰਮੇਦਾਰਾਂ ਸ਼ੁਰੂ ਤੋਂ ਕਰ ਰਹੇ ਸੀ।
ਆਪਣੀਆਂ ਜ਼ਮੀਨਾਂ ਸੀ ਉੱਥੇ। ਜ਼ਮੀਨ ਪਹਿਲੇ ਆਪਣੀ ਨਹੀਂ ਸੀ ਇੱਧਰ ਜਿੱਧਰ ਆਪ ਰਾਇਸ਼ ਰਹਿਣ। ਹਮਾਰੀ ਜ਼ਮੀਨ ਸੀ ਸੀ ਫਰੀਦਕੋਟ ਰਿਆਸਤ। ਅੱਛਾ, ਉਧਰ ਰਕਬਾ ਸੀ ਸਾਡਾ। ਹਾਂ, ਉਹ ਜਦੋਂ ਅਮਨ ਦੇ ਵਕਤ ਹੀ ਘੁਲਦੀ ਕੁਸ਼ਤੀ ਕਸ਼ਤੀ ਲੋਕ ਕਰਦੇ ਸੀ, ਵਾਰਿਸ ਸਾਹਿਬ ਵੀ ਕੁਸ਼ਤੀ ਕਰਦੇ ਸਨ। ਠੀਕ ਹੈ। ਉਹ ਕੋਈ ਝਗੜਾ ਹੋਇਆ ਸਿੱਖਾਂ ਨਾਲ, ਉਹ ਮੇਰੇ ਚਾਚੇ ਕੋਲੋਂ ਦੋ ਸਿੱਖ ਕਤਲ ਹੋ ਗਏ। ਅੱਛਾ ਜੀ, ਜਿਸ ਦੀ ਵਜ੍ਹਾ ਤੋਂ ਬੜੀ ਲੰਬੀ ਬਾਤ ਹੈ। ਹਮ ਇੱਧਰ ਜ਼ੀਰਾ ਫਿਰੋਜ਼ਪੁਰ ਮੇਂ ਆ ਗਏ। ਠੀਕ ਹੈ। ਔਰ ਤਹਿਸੀਲ ਜ਼ੀਰੇ ਚ ਆ ਕੇ ਰਾਇਸ਼ ਕਰ ਲਿਆ ਔਰ ਜ਼ਿਮੀਦਾਰਾ ਸ਼ੁਰੂ ਕਰ ਦਿੱਤੀ। ਉਹ ਤੁਹਾਡੇ ਹੋਸ਼ ਤੋਂ ਪਹਿਲੇ ਦਾ ਵਾਕਿਆ ਹੈ? ਉਹ ਰਾਇਸ਼ ਕਰ ਵਾਕਿਆ। ਤੁਹਾਡਾ ਜਨਮ ਵੀ ਇੱਥੋਂ ਦਾ ਹੀ? ਉਹ ਜੀ ਇੱਥੋਂ ਦਾ ਹੀ। ਠੀਕ ਹੈ। ਆਪਣਾ ਜਿਹੜਾ ਉਹ ਇਲਾਕਾ ਸੀ ਜਾਂ ਪਿੰਡ ਸੀ, ਉਹਦੀਆਂ ਕਿੰਨੀਆਂ ਨੰਬਰਦਾਰੀਆਂ ਸੀ ਜਿਸ ਜਗ੍ਹਾ ਤੇ ਤੁਸੀਂ ਬੈਠੇ ਸੀ, ਬਸਤੀ ਦੇ ਵਿੱਚ? ਹਾਂ, ਬਸਤੀ 'ਚ ਤੇ ਨੰਬਰਦਾਰ ਇੱਕੋ ਸੀ, ਇੱਕ ਜ਼ੈਲਦਾਰ ਸੀ, ਉਹ ਜੱਟ ਕੌਮ ਦਾ ਸੀ। ਉਹਦਾ ਕੋਈ ਨਾਂ ਯਾਦ? ਉਸਦਾ ਨਾਂ ਸੀ ਬੋਗਾ, ਮੈਨੂੰ ਨਾਂ ਯਾਦ। ਅੱਛਾ, ਠੀਕ ਹੈ। ਚਲੋ ਬਾਬਾ ਜੀ, ਤੁਹਾਡੇ ਆਲ ਦੁਆਲੇ ਚੂੰਕਿ ਸਿੱਖ ਹਿੰਦੂ ਵਸਦੇ ਨਹੀਂ ਸੀ, ਹੁਣ ਆਪਾਂ ਹਿਜਰਤ ਦੀ ਗੱਲ ਕਰਾਂਗੇ। ਹਾਂਜੀ, ਪਾਕਿਸਤਾਨ ਬਣਨ ਦਾ ਪਤਾ ਤੁਹਾਨੂੰ ਕਿੰਨਾ ਚਿਰ ਪਹਿਲੇ ਲੱਗ ਗਿਆ ਸੀ? ਪਾਕਿਸਤਾਨ ਬਣਦਾ ਪਿਆ ਤੇ ਮੁਸਲਮਾਨਾਂ ਦਾ ਮੁਲਕ ਹੋਏਗਾ ਤੇ ਇੱਥੋਂ ਉੱਠ ਕੇ ਜਾਣਾ ਹੈ? ਸਾਨੂੰ ਸਿਰਫ ਇਤਨਾ ਪਤਾ ਹੈ ਕਿ ਅਸੀਂ ਦਰਸੇ 'ਚ ਪੜ੍ਹੇ ਜਾਂਦੇ ਸੀ, ਬਸਤੀ 'ਚੋਂ ਸ਼ਹਿਰ 'ਚ। ਠੀਕ ਹੈ। ਉਸ ਜਗ੍ਹਾ ਤੇ ਪਤਾ ਲੱਗਾ ਵੀ ਮੁਸਲਮਾਨਾਂ ਦੇ ਤੇ ਹਿੰਦੂਆਂ ਦੀ ਜਿਹੜੀ ਨਾ ਵੰਡ ਹੋ ਰਹੀ ਹੈ। ਅੱਛਾ ਜੀ, ਇਹਦੀ ਵੋਟਿੰਗ ਹੋਏਗੀ। ਸਾਨੂੰ ਉਸ ਵੋਟਿੰਗ ਦਾ ਨਹੀਂ ਪਤਾ ਵੀ ਕੌਣ ਕਿਸ ਤਰ੍ਹਾਂ ਕਰਦਾ, ਪਰ ਵੋਟਿੰਗ ਹੈ ਸੀ। ਉਹ ਸਾਨੂੰ ਅਚਾਨਕ ਪਤਾ ਚੱਲਿਆ ਕਿ ਕਾਰੀ ਸਾਹਿਬ ਆਏ ਨੇ ਘਰ ਸ਼ਹਿਰ 'ਚੋਂ। ਠੀਕ ਹੈ। ਕਿ ਸੁਬਾਹ ਦਰਸ ਨਹੀਂ ਆਉਣਾ ਕਿਉਂਕਿ ਹਿੰਦੂਆਂ ਦੀ ਮਿਲਟਰੀ ਆ ਗਈ। ਸਰਾਹ ਬਹੁਤ ਬੜੀ ਸਰਾਹ ਸੀ ਜਿਹਦੇ 'ਚ ਲੋਕ ਆ ਕੇ ਰਹਿੰਦੇ ਸਨ। ਠੀਕ ਹੈ। ਬਈ ਮਿਲਟਰੀ ਹਿੰਦੂਆਂ ਦੀ ਆ ਗਈ ਆ ਤੇ ਬਹੁਤ ਖਤਰਾ ਤੇ ਤੁਸੀਂ ਬੱਚੇ ਪੜ੍ਹਨ ਲਾਣ ਬਸਤੀ ਦੇ। ਠੀਕ ਹੈ ਜੀ। ਉਹ ਰਾਤ ਨੂੰ ਫਿਰ ਇੱਕ ਸਿੱਖ ਸੀ ਮੇਰੇ ਬਾਈ ਦਾ ਦੋਸਤ, ਹਾਂ, ਜਿਹੜਾ ਪੁਲਿਸ 'ਚ ਸੀ। ਅੱਛਾ। ਜਗਰਾਤ ਸਿੰਘ ਉਸਦਾ ਨਾਂ ਸੀ। ਹਾਂ, ਜਗਰਾਤ ਸਿੰਘ। ਠੀਕ ਹੈ। ਉਹਦਾ ਨਾਂ ਸੀ ਮੇਰੇ ਬਾਈ ਸਾਦਿਕ ਦੇ ਨਾਲ ਉਹਦਾ ਦੋਸਤਾਨਾ ਸੀ। ਅੱਛਾ ਜੀ। ਉਹਨੂੰ ਲੱਗਾ ਪਤਾ ਵੀ ਇਹ ਤੇ ਬਹੁਤ ਜ਼ਿਆਦਾ ਹੋ ਜਾਏਗੀ, ਮੁਸਲਮਾਨ ਬਸਤੀ ਨੂੰ ਉਹਨਾਂ ਪਹਿਲੇ ਖਰਾਬ ਖਤਮ ਕਰਨਾ। ਅੱਛਾ। ਤੇ ਉਹਨੂੰ ਇਤਲਾਹ ਕਰ ਦਿਆ। ਹਾਂ। ਉਹਨਾਂ ਬਾਹਰੋਂ ਆ ਕੇ ਦਰਵਾਜ਼ਾ ਖੜਕਾਇਆ। ਵਾਲਦ ਨੇ ਪੁੱਛਿਆ ਸੀ, ਉਦੋਂ ਮੁਕਾਬਲਾ ਉੱਤੇ ਸੋਦੇ ਗਰਮੀਆਂ ਦਾ ਮੌਸਮ ਸੀ। ਠੀਕ ਹੈ। ਉਹ ਵਾਲਦ ਨੇ ਕਿਹਾ ਵੀ ਜਾ ਪਤਾ ਕਰ ਕੌਣ ਆ ਬਾਹਰ। ਭਾਈ ਆਉਣ ਪੁੱਛਿਆ, ਹਾਂ ਵੀ ਜਗਰਾਤ ਤੂੰ ਖੈਰ ਇਸ ਵੇਲੇ? ਆਪਣਾ ਬੰਦੋਬਸਤ ਕਰ ਲੈ। ਅੱਛਾ। ਆਪਣੇ ਬਰਾਦਰੀ ਨੂੰ ਦੱਸ ਦੇ ਤੇ ਤੁਸੀਂ ਜਾਂ ਤੇ ਹਿਜਰਤ ਕਰ ਲਓ ਜਾਂ ਆਪਣਾ ਕੋਈ ਬੰਦੋਬਸਤ ਕਰ। ਠੀਕ ਹੈ। ਸ਼ਾਇਦ ਤੁਹਾਡੇ ਤੇ ਸੁਬਾਹ ਤੱਕ ਹਮਲਾ ਹੋ ਜਾਏ। ਹਾਂ। ਵਾਲਦਾ ਸਾਡੀ ਜਨਾਬ ਸਾਡੇ ਮਾਮੂ ਸੀ ਉੱਥੋਂ 10-12 ਮੀਲ ਤੇ। ਠੀਕ ਹੈ। ਉਹਨੇ ਮੇਰੇ ਵਾਲਦ ਨੂੰ ਸਾਰਿਆਂ ਨੂੰ ਇਕੱਠਾ ਕਰਕੇ ਬੰਦਿਆਂ ਨੂੰ, ਹਾਂ, ਮੇਰੇ ਵਾਲਦ ਨੇ ਹੋਰ ਲੋਕਾਂ ਨੂੰ ਬੁਲਾਇਆ। ਠੀਕ ਹੈ। ਵੀ ਇਹ ਪੋਜੀਸ਼ਨ ਆ ਵੀ ਤੁਹਾਡਾ ਕੀ ਇਰਾਦਾ? ਕਹਿੰਦਾ ਵੀ ਤੁਸੀਂ ਡਰਦੇ ਤੋਂ ਚਲੇ ਜਾਓ, ਅਸੀਂ ਤੇ ਇੱਥੋਂ ਨਹੀਂ ਜਾਣਾ। ਠੀਕ। ਚੰਦ ਲੋਕ ਜਿਹੜੇ ਤਿਆਰ ਸੀ ਆਪ ਆਪਣੇ ਬਰਾਦਰੀਆਂ ਕੋਲ ਚਲੇ ਗਏ। ਆਂਢ ਵਾਲ ਪੜੋਸੀਆਂ ਪੜਾਸੀ ਨੂੰ ਬੁਲਾਇਆ, ਦੱਸਿਆ ਸਾਰਿਆਂ ਨੂੰ ਕਿ ਤੁਸੀਂ ਡਰਦੇ ਹੋ ਭਾਈ, ਤੁਸੀਂ ਚਲੇ ਜਾਓ, ਅਸੀਂ ਤੇ ਨਹੀਂ ਡਰਦੇ। ਨਾ ਯਾਰ, ਹਕੂਮਤਾਂ ਜਿਹੜੀਆਂ ਬਦਲਦੀਆਂ ਰਹਿੰਦੀਆਂ, ਆਵਾਮ ਨੂੰ ਕੌਣ ਮਾਰਦਾ? ਆਵਾਮ ਨੂੰ ਕੌਣ? ਹਕੂਮਤਾਂ ਬਦਲਦੀਆਂ ਰਹਿੰਦੀਆਂ, ਲੇਕਿਨ ਇਹ ਤਾਂ ਨਹੀਂ ਪਤਾ ਸੀ ਵੀ ਪਾਕਿਸਤਾਨ ਦੇ ਦੋਸਤਾਂ ਕਿਆ ਕੁਛ ਹੋ ਜਾਏ। ਠੀਕ ਹੈ। ਇਹ ਨਹੀਂ ਸੀ ਇਲਮ ਕਿਸੇ ਆਦਮੀ 'ਚ। ਉਹ ਰਾਤ ਨੂੰ ਅਸੀਂ ਆਪਣੇ ਮਾਮਿਆਂ ਕੋਲ ਸਾਡੀ ਵਾਲਦਾ ਸਿੱਧ ਕੀਤੀ, ਮੈਂ ਤਾਂ ਬੱਚਿਆਂ ਨੂੰ ਲੈ ਕੇ ਚੱਲੀ ਜਾਣ ਭਰਾਵਾਂ ਕੋਲ, 4 ਦਿਨ ਹਮਲਾ ਹੋਏਗਾ ਜਾਂ ਇੱਥੇ ਕੋਈ ਰੌਲਾ ਪੜੇਗਾ, ਤੁਸੀਂ ਡੰਗਰਾਂ ਦੇ ਰੱਸੇ ਰੁੱਸੇ ਕੱਟ ਕੇ ਤੇ ਆ ਜਾਵੇ, ਜੇ ਤੁਹਾਨੂੰ ਮਲੂਮ ਹੋਵੇ ਵੀ ਜ਼ਿਆਦਤੀ ਹੋਣ ਲੱਗੇ, ਤੂੰ ਦੌੜ ਆ ਜਾ ਜੇ ਇੱਧਰ। ਠੀਕ ਹੈ। ਜਿਹਦੇ ਮੇਰੇ ਕੰਨ ਆ ਨਾ ਸ਼ਮਾਲ ਦੀ ਤਰਫ ਸਾਡਾ ਸੀ ਪਿੰਡ। ਅੱਛਾ। ਮਾਮੂਆਂ ਦਾ, ਤੁਹਾਡੇ ਮਾਮੂਆਂ ਦਾ ਪਿੰਡ ਕਿਹੜਾ ਸੀ? ਇਹ ਜੀ ਉਹ ਐਸੀ ਮੋਗਾ। ਮੋਗਾ ਸ਼ਹਿਰ? ਹਾਂ ਜੀ। ਠੀਕ ਹੈ। ਅਸੀਂ ਗੱਲ ਕਰ ਜੋਗੇ ਵਾਲਾ ਤੋਂ ਲੈ ਕੇ ਨਾਲ ਹੀ ਸੀ, ਜੋਗੇ ਵਾਲਾ, ਰੁਕਣੇ ਵਾਲਾ, ਇਹ 3-4 ਪਿੰਡ ਮੈਨੂੰ ਅਜੇ ਚਾਪੀ ਯਾਦ, ਭੂਤੀ ਵਾਲਾ, ਇਹ ਪਿੰਡ ਸੀ ਸਾਡੇ, ਮਖੂ ਥਾਣਾ। ਹਾਂਜੀ ਹਾਂਜੀ, ਮਖੂ ਥਾਣਾ, ਇਹ ਸਾਰੇ ਕੰਡ ਦੀ ਤਰਫ ਸਾਰੇ ਮੁਸਲਮਾਨਾਂ ਦੇ ਪਿੰਡ ਸੀ। ਅੱਛਾ। ਫਿਰ ਤੁਸੀਂ ਆਪਣੇ ਮਾਮਿਆਂ ਕੋਲ ਚਲੇ ਗਏ? ਮਾਮਿਆਂ ਕੋਲ, ਜਦੋਂ ਸੁਬਾਹ ਤੋਂ ਨਿਕਲਿਆ ਫੌਜ ਸ਼ਹਿਰੀਏ ਦੌੜਦੇ ਭੱਜ ਕੇ ਆ ਗਏ ਸਿੱਖਾਂ ਤੋਂ ਡਰਦੇ। ਅੱਛਾ। ਉਹਨਾਂ ਨੇ ਤਾਨੇ ਮਾਰੇ? ਤਾਨਾ ਮਾਰਿਆ ਨਾ, ਮਜ਼ਾਕ ਵੀ ਕੀਤੇ, ਬਾਹਰ ਬੋੜਾ ਹੇਠਾਂ ਲੋਕ ਪੈਂਦੇ ਸੀ, ਆਪਣੇ ਪੁੱਛਦੇ ਸੀ ਆਇਆ ਜੋ ਖੁੱਲੇ ਜਗ੍ਹਾ, ਬੋੜਾ ਆ ਜੋ ਬੜੀਆ ਜਗ੍ਹਾ ਬਣੀਆਂ, ਥੜੇ ਬਣੇ ਲੋਕਾਂ ਬਹਿਣਾ। ਹਾਂ। ਉਹਨਾਂ ਜਨਾਨਾਂ ਨੂੰ ਇਸ਼ਾਰੇ ਕੀਤੇ ਵੀ ਚਲੋ ਤੁਸੀਂ ਅੰਦਰ ਖਾਣਾ ਖੁਣਾ ਖਾਓ। ਉਹ ਫਿਰ ਮਾਮੂ ਉੱਠ ਕੇ ਆਇਆ, ਪੁੱਛਿਆ ਦੱਸਿਆ, ਉਹਨੇ ਕਿਹਾ ਤੁਸੀਂ ਦੂਸਰਾ ਨੂੰ ਵੀ ਲਿਆਉਣਾ ਸੀ, ਕਿਉਂ ਫਿਰ ਜੇ ਜੀ ਗੱਲ ਸੀ ਤੁਸੀਂ ਉਹਨਾਂ ਨੂੰ ਕਿਉਂ ਨਹੀਂ ਲਿਆਉਂਦਾ? ਠੀਕ ਹੈ। ਜਿਹੜੇ ਬਾਕੀ ਜਿਹੜੇ ਦੋ ਛੱਡ ਆਏ ਸੀ ਉਹਨਾਂ ਨੂੰ ਲਿਆਉਣਾ। ਅੱਛਾ।
ਉਹ ਭਾਈ ਨੂੰ ਮੇਰੇ ਨੂੰ ਭੇਜ ਦਿੱਤਾ ਵਾਪਸ ਵੀ ਜਾ ਤੂੰ ਘੋੜੀ ਲੈ ਜਾ ਸਾਡੀ ਉਹਨਾਂ ਨੂੰ ਤੂੰ ਕਹੋ ਵੀ ਚਲੋ ਕੋਈ ਜ਼ਰੂਰਤ ਨਹੀਂ ਛੱਡ ਦਿਓ ਪਸ਼ੂ ਠੀਕ ਹੈ ਉਹ ਜਿਸ ਗਿਆ ਤਾਂ ਰਸਤੇ ਚ ਉਹ ਜਿਹੜਾ ਸ਼ਹਿਰ ਨੂੰ ਛੱਡ ਦਿੱਤਾ ਪਸੀ ਨੂੰ ਛੱਡ ਦਿੱਤਾ ਉਹਨਾਂ ਦੂਸਰੇ ਨੂਰਪੁਰ ਸੀ ਉਸ ਗਾਓ ਪਿੰਡ ਨੂੰ ਸਾਰੇ ਨੂੰ ਘੇਰਿਆ ਆ ਮਿਲਟਰੀ ਨੇ ਤੋ ਅੱਗਾਂ ਲਾਈਆਂ ਸਿੱਖਾਂ ਨੇ ਤੇ ਮਾਰੀ ਜਾਣ ਤੇ ਲੋਕਾਂ ਨੂੰ ਸ਼ਹੀਦ ਕੀਤੀ ਜਾਣ ਉਹ ਲੁੱਟੀ ਜਾਣ ਉਹਨਾਂ ਲੋਕਾਂ ਨੂੰ ਅੱਛਾ ਤੇ ਫੈਰ ਵੀ ਜਦੋਂ ਭਾਈ ਨੂੰ ਉਹ ਘੋੜੀ ਨੇ ਫੈਰ ਜਦੋਂ ਫੈਰ ਮਾਰਿਆ ਨਾ ਭਾਈ ਨੂੰ ਕਿਸੇ ਨੇ ਸਿੱਖ ਨੇ ਜਾਂ ਮਿਲਟਰੀ ਜਿਹਨੇ ਵੀ ਮਾਰਿਆ ਇਹ ਨੀ ਪਤਾ ਵੀ ਕਿਹਨੇ ਮਾਰਿਆ ਮਾਰਿਆ ਫੈਰ ਘੋੜੀ ਤਬ ਕੀ ਹੈ ਤੂੰ ਭਾਈ ਡਿੱਗ ਪਿਆ ਅੱਛਾ ਤੂੰ ਘੋੜੀ ਲਾਸਿਆ ਪਿਛਾ ਮਾਮੂ ਕੋਲੇ ਉਹ ਸ਼ਾਮ ਜਦੋਂ ਹੋਈ ਤੇ ਉਹ ਵਾਲਦਾ ਮੇਰੀ ਰੋਵੇ ਮੇਰੇ ਪੁੱਤ ਨੂੰ ਕੁਛ ਹੋ ਗਿਆ ਰਸਤੇ ਚ ਜਿਹੜਾ ਘੋੜੀ ਸੱਟ ਆਈ ਹੈ ਉਹ ਸ਼ਾਮ ਨੂੰ ਆਇਆ ਸਾਡੇ ਕੋਲ ਬੱਕਰਾ ਸੀ ਨਾਲ ਹੀ ਲਿਆਂਦਾ ਸੀ ਬੜੇ ਸ਼ੌਕ ਨਾਲ ਪਾਲਿਆ ਵਾਲਦਾ ਨੇ ਕਿ ਉਦੋਂ ਹੀ ਕਹੋ ਪੁੱਤਰ ਤੈਨੂੰ ਕਿਹਾ ਪੱਗ ਉਹਦੇ ਗਲ ਚ ਪਈ ਹੋਈ ਵੀ ਕੀ ਹੋਇਆ ਉਹਨਾਂ ਕਹਿ ਜੀ ਉੱਥੇ ਤੇ ਅੱਗ ਲੱਗੀ ਹੋਈ ਤੇ ਲੋਕ ਬਾਰੇ ਸ਼ਹੀਦ ਕੀਤੀ ਜਾਂਦੇ ਮਿਲਟਰੀ ਸਾਰੀ ਉਹਨਾਂ ਸਿੱਖਾਂ ਦੀ ਉਹ ਮੈਂ ਡਿੱਗਾ ਖਾਲੇ ਚ ਖਾਲੇ ਚ ਨਾ ਡਿੱਗਦਾ ਤੇ ਸ਼ਾਇਦ ਮੇਰੇ ਫੈਲ ਲੱਗਦੇ ਖਾਲਾ ਨਾਲਾ ਸੀ ਕੋਈ ਛੋਟਾ ਜਿਹਾ ਉਹਦੇ ਡਿੱਗ ਪਿਆ ਤੇ ਬਚ ਗਿਆ ਠੀਕ ਹੈ ਉੱਥੋਂ ਰਾਤ ਗੁਜ਼ਾਰੀ ਤੇ ਸਾਰੇ ਪਿੰਡਾਂ ਨੂੰ ਇੱਕ ਦੂਜੇ ਨੂੰ ਪਤਾ ਲੱਗ ਗਿਆ ਵੀ ਉਹ ਲਾਇਬ੍ਰੇਰੀ ਮਿਲਟਰੀ ਜਿਹੜੀ ਆ ਉਹ ਤਾਂ ਪਿੰਡਾਂ ਨੂੰ ਪਹਿਲੇ ਮਾਰਦੇ ਨੇ ਸਿੱਖ ਅੱਛਾ ਸ਼ਹਿਰ ਨੂੰ ਛੱਡ ਦਿੱਤਾ ਉਹ ਕਾਫਲੇ ਦੀ ਸ਼ਕਲ ਪੜ ਕੇ ਇੱਕ ਦਰਿਆ ਦਾ ਪਾਣੀ ਆਇਆ ਮੈਨੂੰ ਦਰਿਆ ਦਾ ਨਾਂ ਨੀ ਉਹਨੂੰ ਯਾਦ ਗਿਆ ਬੇਈ ਬੂਈ ਕੋ ਕਹਿੰਦੇ ਸੀ ਉਸ ਤੇ ਪਏ ਸੁਲਤਾਨਪੁਰ ਇੱਕ ਜਗ੍ਹਾ ਸੀ ਠੀਕ ਹੈ ਬੂਸੋਵਾਲ ਬੂਸੋਵਾਲ ਤੋਂ ਰਾਤ ਨੂੰ ਤਿੰਨ ਚਾਰ ਦਿਨ ਉਹ ਲੋਕਾਂ ਨੇ ਬੜੀ ਖਿਦਮਤ ਕੀ ਮਹਿਮਾਨਾਂ ਦੀ ਅੱਛਾ ਮਹਾਜਰਾਂ ਦੀ ਲੋਕ ਆ ਗਏ ਕੋਈ ਸਖਦੀ ਆ ਕੋਈ ਕਿਸ ਤਰ੍ਹਾਂ ਉਹ ਜਮਾ ਹੋਵੇ ਸਾਡਾ ਮਾਮੂ ਸਾਡੇ ਨਾਲ ਹੋਵੇ ਅਸੀਂ ਸੁਲਤਾਨਪੁਰ ਇੱਕ ਜਗ੍ਹਾ ਹੈ ਇਹ ਮਾਮੇ ਦੀ ਜਗ੍ਹਾ ਵੀ ਛੱਡ ਦਿੱਤੀ ਤੁਸੀਂ ਜਦੋਂ ਜਦੋਂ ਭਾਈ ਵਾਪਸ ਆਇਆ ਹਾਂਜੀ ਉਹਨੇ ਸਾਰੇ ਜਗ੍ਹਾ ਸਾਰੇ ਲੋਕਾਂ ਛੱਡ ਦਿੱਤੀ ਨਾ ਫਿਰ ਤੁਸੀਂ ਸੁਲਤਾਨਪੁਰ ਇੱਕ ਜਗ੍ਹਾ ਬਹੁਤ ਬੜੀ ਉੱਥੇ ਲਿਬਾਸ ਪੜਨ ਗਏ ਜੁਮੇ ਦੀ ਬੂਸੋਵਾਲ ਤੋਂ ਦੋ ਚਾਰ ਮੀਲ ਤੇ ਤੁਰਦੇ ਗਏ ਨਾਲ ਵੀ ਪਤਾ ਕਰ ਉੱਥੇ ਗਿਆ ਜੁਮੇ ਦੇ ਅੰਦਰ ਹੀ ਫਾਇਰਿੰਗ ਸ਼ੁਰੂ ਹੋ ਗਈ ਜੁਮੇ ਚ ਉੱਥੇ ਪਤਾ ਨੀ ਕਿੰਨੇ ਸ਼ਹੀਦ ਹੋਏ ਲੋਕ ਦੱਸ ਭਜੇ ਅਸੀਂ ਨਿਕਲੇ ਤੇ ਆਪਣੇ ਫਿਰ ਆ ਗਏ ਗਾਉਣ ਨੂੰ ਅਮਨ ਹੋਇਆ ਥੋੜਾ ਜਿਹਾ ਫਾਇਰਿੰਗ ਦਾ ਤੇ ਨਿਕਲ ਆਇਆ ਇੱਥੇ ਆਇਆ ਤੇ ਲੱਗਾ ਵੀ ਰਿਆਸਤ ਦੇ ਵਿੱਚੋਂ ਸਾਰੇ ਲੋਕ ਨਿਕਲ ਜਾਓ ਰਿਆਸਤ ਸਿੱਖਾਂ ਦੇ ਸੀ ਪਤਾ ਨੀ ਉਹ ਫਰੀਦਕੋਟ ਸੀ ਅੱਲਾ ਬਿਹਤਰ ਜਾਣਦੇ ਕਿਹੜੀ ਰਿਆਸਤ ਦਾ ਮੈਨੂੰ ਨਾਂ ਨੀ ਪਟਿਆਲਾ ਫਰੀਦਕੋਟ ਹਾਂ ਪਟਿਆਲਾ ਕੇ ਫਰੀਦਕੋਟ ਦੋ ਹੀ ਰਿਆਸਤਾਂ ਸੀ ਨਾਲ ਉੱਥੋਂ ਅਸੀਂ ਨਿਕਲੇ ਫਿਰ ਪੰਜਾਬ ਚ ਆਏ ਇਹਨਾਂ ਪਿੰਡਾਂ ਨੂੰ ਆਪਣਿਆਂ ਨੂੰ ਉਹਨੇ ਕੱਢ ਦੇ ਜੁੱਤੇ ਉੱਥੋਂ ਵੀ ਮੇਰਾ ਬੇਟਾ ਰਲ ਗਿਆ ਉਹ ਸਿੱਖਾਂ ਨਾਲ ਤੇ ਮੇਰੇ ਵਾਸਤੇ ਬਾਹਰ ਕਿਉਂਕਿ ਉਹ ਰਿਆਸਤਾਂ ਚ ਅਮਨ ਸੀ ਉਦੋਂ ਵੀ ਅਸੀਂ ਫਿਰ ਆਏ ਉਹ ਬਾਹਰ ਗਏ ਬੜਾ ਵੱਡਾ ਕਾਫਲਾ ਬਣ ਗਿਆ ਠੀਕ ਹੈ ਕੋਈ ਜਿੱਥੋਂ ਤੱਕ ਨਜ਼ਰ ਜਾਂਦੀ 10-12 ਮੀਲ ਤੱਕ ਹੋਏਗਾ ਕੋਈ ਗੱਡਿਆ ਤੇ ਕੋਈ ਪੈਦਲ ਕੋਈ ਜਿਸ ਤਰ੍ਹਾਂ ਵੀ ਜਿਸ ਤਰ੍ਹਾਂ ਸੀ ਸਵਾਰੀ ਪਾਕਿਸਤਾਨ ਨੂੰ ਰਵਾਨਾ ਹੋ ਗਿਆ ਸਾਰਾ ਦਿਨ ਚੱਲਦੇ ਰਹੇ ਜਦੋਂ ਸ਼ਾਮ ਪਈ ਤਾਂ ਲੱਗਾ ਵੀ ਜਦੋਂ ਕੋਈ ਖਾਣਾ ਖੁਲਾ ਪਕਾਉਣਾ ਕੋਈ ਪਾ ਬਜਾ ਆ ਗਿਆ ਦਰਖਤਾਂ ਦਾ ਬਹੁਤ ਬੜਾ ਜ਼ਖੀਰਾ ਜਾ ਉੱਥੇ ਉਹਨਾਂ ਬੈਠ ਜਾਓ ਤੇ ਆਪੋ ਫਿਰ ਖਾਣਾ ਤਿਆਰ ਕਰੋ ਸੁਬਾਹ ਚੱਲਾਂ ਗੇ ਰਾਤ ਨੂੰ ਠੀਕ ਹੈ ਰਾਤ ਜਦੋਂ ਪਈ ਹੈ ਤੂੰ ਕੁਛ ਆਦਮੀ ਆਏ ਨੇ ਇੱਕ ਬੈਦੀ ਖਾਂ ਸੀ ਤਲਵੰਡੀਆਂ ਦਾ ਰਾਜਪੂਤ ਅੱਛਾ ਜੀ ਉਹਨੇ ਬੰਦੇ ਜਿਹੜੇ ਨਾ ਉਹਦੇ ਨਾਂ ਤੇ ਕਾਫਲਾ ਸੀ ਬੈਦੀ ਖਾਂ ਵਾਲਾ ਕਾਫਲਾ ਅੱਜ ਵੀ ਮਸ਼ਹੂਰ ਹੈ ਠੀਕ ਹੈ ਉਹਨੇ ਕਿਹਾ ਵੀ ਤੁਸੀਂ ਇਸ ਤਰ੍ਹਾਂ ਕਰੋ ਵੀ ਪੈਸੇ ਜਾਂ ਜ਼ੇਵਰ ਜਿਹੜਾ ਨਾ ਲੋਕਾਂ ਖੋਣਾ ਆਪਾਂ ਕੁਛ ਦੇ ਕੇ ਉਹਨਾਂ ਰਿਸ਼ਵਤ ਨਿਕਲ ਚੱਲੀ ਉਹ ਰਸਤਾ ਦੇ ਦੇ ਉਹਨਾਂ ਆਪਣਾ ਰਸਤਾ ਘੇਰ ਲਿਆ ਠੀਕ ਫਿਰੋਜ਼ਪੁਰ ਵਾਲਿਆਂ ਨੂੰ ਇਹ ਪਤਾ ਲੱਗਾ ਸਾਰਿਆਂ ਨੂੰ ਤੇ ਹੁਣ ਕੁਛ ਕਰੀਏ ਲੋਕਾਂ ਜ਼ੇਵਰ ਵੀ ਉਤਾਰ ਕੇ ਦਿੱਤੇ ਔਰਤਾਂ ਨੇ ਆਪਣੇ ਪੈਸੇ ਵੀ ਦਿੱਤੇ ਜਦੋਂ ਸੁਬਾਹ ਹੋਈ ਆ ਤੇ ਉਹ ਨਜ਼ਰ ਨੀ ਆਇਆ ਕਿੱਧਰ ਗਿਆ ਜਾਂ ਉਹਨਾਂ ਅਗਵਾ ਕਰ ਲਿਆ ਜਾਂ ਖੁਦਾ ਜਾਣੇ ਉਹਨੂੰ ਸ਼ਹੀਦ ਕਰਤਾ ਜਾਂ ਉਹ ਆਪ ਇੱਧਰ ਆ ਗਿਆ ਪਾਕਿਸਤਾਨ ਚ ਅੱਛਾ ਲੇਕਿਨ ਕਾਫਲਾ ਫਿਰ ਬੇਸਰੋ ਸਵਾਲ ਹੋ ਗਿਆ ਇਸ ਤਰ੍ਹਾਂ ਵੀ ਸੁਬਾਹ ਦੀ ਅਜ਼ਾਨ ਹੋਈ ਆ ਚਾਰੋ ਤਰਫ ਲੋਕ ਨਮਾਜ਼ਾਂ ਪੜ੍ਹਨ ਚਲੇ ਗਏ ਅੱਛਾ ਜਿੱਥੇ ਜਿੱਥੇ ਅਜ਼ਾਨ ਹੋਈ ਇੱਧਰ ਵੀ ਇੱਧਰ ਵੀ ਇੱਧਰ ਵੀ ਤੇ ਜਿਹੜੀਆਂ ਔਰਤਾਂ ਸੀ ਉਹ ਖਾਣਾ ਤਿਆਰ ਕਰਦੇ ਜਦੋਂ ਅਸੀਂ ਸਲਾਮ ਫੇਰਿਆ ਤੇ ਫਾਇਰਿੰਗ ਸ਼ੁਰੂ ਹੋ ਅੱਛਾ ਚਾਰੋ ਤਰਫ ਫਾਇਰਿੰਗ ਸ਼ੁਰੂ ਨਾ ਔਰਤਾਂ ਮਰਦਾਂ ਤੱਕ ਤੇ ਨਾ ਮਰਦ ਔਰਤਾਂ ਤੱਕ ਭਗਦੜ ਪੈ ਗਈ ਜਿਸ ਤੋਂ ਅੱਗੇ ਆਏ ਤਾਂ ਨਹਿਰ ਬਹੁਤ ਬੜੀ ਜਿਸ ਤਰ੍ਹਾਂ PRPR ਜਾਂ ਨਹਿਰ ਲੋਹਰ ਪਾਰੀ ਦੁਆਬ ਇਸ ਤਰ੍ਹਾਂ ਦੀ ਨਹਿਰ ਸੀ ਉਹ ਕਹਿੰਦੇ ਬੇਕਾਨੇਰ ਨੂੰ ਸਲਾਮ ਕਰਦੀ ਬੇਕਾਨੇਰ ਮੈਂ ਤਾਂ ਸੁਣਿਆ ਸੀ ਦੇਖ ਲੈਣ
ਉਹਦੇ ਪੁੱਲ ਤੇ ਉਹਨਾਂ ਬਰੇਡਾਂ ਫਿੱਟ ਕੀਤੀਆਂ। ਅੱਛਾ, ਮਿਲਟਰੀ ਲੈ ਲੋਕ ਨਸਲ ਪੁੱਲ ਨੂੰ ਉਹ ਢੇਰ ਲੱਗ ਗਿਆ, ਮੈਂ ਤੇਰੇ ਉੱਤੇ ਤੂੰ ਮੇਰੇ ਉੱਤੇ, ਉਧਰੋਂ ਫਿਰ ਕਰ, ਫਿਰ ਲੋਕਾਂ ਨੇ ਨਹਿਰਾਂ ਛਾਲਾ ਮਾਰਨੀ ਸ਼ੁਰੂ ਕਰ। ਅੱਛਾ, ਜਿਹਦੇ ਵਿੱਚ ਮੇਰੀ ਵਾਲਦਾ, ਮੇਰਾ ਭਤੀਜਾ ਸੀ ਤਿੰਨਾਂ ਚੌਂ ਸਾਲਾਂ ਦਾ, ਉਹ ਮੇਰੀ ਵਾਲਦਾ ਕੋਲੇ ਸੀ, ਉਹ ਵੀ ਉਸ ਲਹਿਰ 'ਚ, ਅਸੀਂ ਇੱਕ ਦਿਨ ਮਿਲੇ ਨਹੀਂ, ਲੇਕਿਨ ਡਿੱਗੇ ਉਸ ਲਹਿਰ 'ਚ ਆ ਕੇ ਸਾਰੇ ਲੋਕ। ਅਤੇ ਬਾਹਰ ਜਦੋਂ ਪੱਠੇ ਤੋਂ ਨਿਕਲਦੇ ਤਾਂ ਅੱਗੇ ਸਿੱਖ ਬਰਸ਼ੀਆਂ ਨਾਲ ਮਾਰਦੇ ਸੀ, ਵਿੱਚੇ ਸੱਟੀ ਜਾਂਦੇ ਸੀ ਲਹਿਰ ਦੇ। ਮੈਨੂੰ ਅੱਲਾ ਜਾਣੇ ਕਿਸ ਤਰ੍ਹਾਂ ਮੈਂ ਉੱਥੋਂ ਨਿਕਲਿਆ, ਕਿਸ ਤਰ੍ਹਾਂ ਮੈਨੂੰ ਪਾਰ ਅੱਲਾ ਨੇ ਲਾਇਆ, ਮੈਂ ਉਹ ਨਹਿਰ 'ਚ ਨਿਕਲਿਆ। ਅੱਗੇ ਜੇ ਸੁਤਾਇਆ ਤਾਂ ਇੱਕ ਜਵਾਨ ਖੜਾ ਟਾਹਲੀ ਦੇ ਨਾਲ, ਉਹਦੇ ਕੋਲ ਇੱਕ ਬੱਚਾ 3 ਸਾਲਾਂ ਦਾ, ਅੱਗੋਂ ਟੋਲੀ ਆਉਂਦੀ ਜਿੱਥੇ ਇਹ ਮਤਲਬ ਥੋੜ੍ਹੇ ਜਿਹੇ ਹਟੇ ਤਲਾਸ਼ੀ ਸ਼ੁਰੂ ਕਰਦੀ ਸੀ ਔਰਤਾਂ ਦੀ, ਕੋਈ ਔਰਤ ਜਿਹੜੀ ਉਹਨਾਂ ਨੂੰ ਚੰਗੀ ਲੱਗੀ ਉਹ ਖਿੱਚ ਲਈ, ਲੈ ਗਏ ਬੱਚੀਆਂ ਨੂੰ। ਅਤੇ ਮੈਂ ਉਹਦੇ ਉੱਤੇ ਕੱਪੜਾ ਲਾ ਕੇ ਨਾ ਸਿਰ 'ਤੇ ਜਿਵੇਂ ਸਫਾ ਰਵਾਲ ਹੈ ਜਿਸ ਤਰ੍ਹਾਂ ਹੁਣ ਵੀ ਮੇਰੇ ਕੋਲ ਹੈ, ਇਸ ਤਰ੍ਹਾਂ ਦਾ ਲਪੇਟਾ ਵੀ ਮੈਂ ਹੁਣ ਇੱਕ ਔਰ ਬੱਚੀਆਂ ਬਣ ਵਾਂਗੂ ਬਣ ਗਿਆ ਵੀ ਔਰਤਾਂ, ਗੱਲ ਦੀ ਸਮਝ ਆਈ ਨਾ, ਔਰਤਾਂ ਦੇ ਵਿੱਚ ਛੁੱਪ ਗਿਆ। ਠੀਕ ਹੈ, ਉਹ ਜਦੋਂ ਅੱਗੇ ਗਿਆ ਉਹ ਬੰਦੇ ਨੂੰ ਮੈਂ ਦੇਖਿਆ ਟਾਹਲੀ ਨਾਲ ਖੜਾ, ਉਹ ਆਉਂਦੇ ਗਏ ਨੇ ਤਾਂ ਉਹਨੂੰ 3 ਬੰਦਿਆਂ ਨੇ ਕਤਲ ਕੀਤਾ, ਟੋਟੇ ਘਰ ਤੋਂ ਫੜ ਗਏ ਉਹ ਬੱਚੇ ਦੇ ਇਸ ਜਗ੍ਹਾ 'ਤੇ, ਬਾਰੀ ਤਲਵਾਰ ਉਹਦੇ ਅੰਦਰਾਂ ਬਾਹਰ ਆ ਗਈ। ਮੈਂ ਇੰਨਾ ਡਰਿਆ ਵੀ ਉਹਨਾਂ 'ਚ ਵੀ ਨਿਕਲ ਗਿਆ ਔਰਤਾਂ 'ਚ ਜਾ ਕੇ। ਅੱਜ ਕੱਲ੍ਹ ਝੋਨੇ ਦੀ ਰੁੱਤ ਹੈ ਫੁੱਲ ਫੁੱਚਾ ਹੁੰਦਾ, ਉਹ ਮੈਂ ਇੱਕ ਝੋਨੇ 'ਚ ਜਾ ਕੇ ਲੁਕਿਆ ਅਤੇ ਪਾਣੀ ਇਤਨਾ ਤਰ੍ਹਾਂ ਇੰਨਾ ਪਾਣੀ ਡੂੰਘਾ, ਬਸ ਇੰਨਾ ਮੂੰਹ ਸਿਰਫ ਲੰਗਾ ਅਤੇ ਮੈਂ ਲੁਕਿਆ ਰਿਹਾ ਵਿੱਚ, ਬਸ ਮੈਨੂੰ ਦੇਖ ਲਾ ਕੋਈ ਲੈ। ਉਹ ਜਿਵੇਂ ਜਿਵੇਂ ਪਿੱਛੋਂ ਔਰਤਾਂ ਉਹ ਆਉਂਦੀਆਂ ਜਾਣ ਪੁੱਲ ਤੋਂ ਜਾਂ ਜਿੱਧਰੋਂ ਨਿਕਲ ਨੁਕਲ ਕੇ ਕਾਫਲਾ ਪਿੱਛੋਂ ਜਿੱਥੋਂ ਜ਼ਖਮੀ ਹੋਇਆ ਜਿੱਥੇ ਫੈਰਿੰਗ ਹੁੰਦੀ ਸੀ, ਅੱਗੋਂ ਸਿੱਖ ਉੱਠੀ ਜਾਣ, ਹਿੰਦੂ ਰੋੜੇ ਜੋ ਵੀ ਹੈ ਸੀ ਉਹ ਟੋਲੀਆਂ ਨਾਲ ਔਰਤਾਂ ਨੂੰ ਵੀ ਖਿੱਚੀ ਜਾਣ ਅਤੇ ਮਾਰੀ ਜਾਣ, ਜਿਹੜਾ ਬੰਦਾ ਆਵੇ ਉਹ ਨਜ਼ਰ। ਫਿਰ ਜਿਹੜੇ ਸੀ ਨਾ ਜਵਾਨ ਜਿਸ ਤਰ੍ਹਾਂ ਆ ਬੱਚੇ ਨੇ, ਉਹ ਫਿਰ ਸਾਈਡਾਂ 'ਤੇ ਹੋ ਗਏ ਲੁਕ ਨੂੰ ਛੁਪਾਉਂਦੇ, ਹੋਰ ਔਰਤਾਂ ਨੂੰ ਛੱਡ ਕੇ ਵਿੱਚ ਤਾਂ ਚੱਲ ਨਹੀਂ ਸੀ ਸਕਦੇ, ਕਿਉਂਕਿ ਤਲਾਸ਼ੀ ਲੈਂਦੇ ਸੀ, ਏਡੇ ਏਡੇ ਪੱਛੇ ਨੂੰ ਮਾਰ ਦਿੰਦੇ ਸੀ ਤਲਵਾਰ। ਅੱਛਾ, ਸਾਰਾ ਦਿਨ ਚੱਲਿਆ, ਟਾਈਮ ਹੋਇਆ, ਇਸ ਤੋਂ ਬਾਅਦ ਥੋੜ੍ਹਾ ਜਿਹਾ ਦਿਨ ਸੀ, ਜਿਹੜੇ ਬੱਚੇ ਖੁੱਚੇ ਲੋਕ ਸੀ ਉਹ ਤੁਰ ਪਏ, ਇਵੇਂ ਉਹ ਰਸਤੇ ਭੱਜੇ ਆਉਂਦੇ, ਤੁਰੇ ਆਉਂਦੇ ਨੇ ਨਾਲ ਨਾਲ, ਤੁਰੇ ਆਉਂਦੇ ਆ। ਅੱਛਾ, ਨਾਲ ਨਾਲ ਉਹ ਮਾਰਦੇ ਜਾਂਦੇ ਨੇ, ਉਹ ਮਾਰਦੇ ਅੱਗੋਂ ਉੱਠੋ, ਦੇਖੋ ਅੱਗੋਂ ਉੱਠੋ ਤੇ ਉੱਥੋਂ ਉੱਠੋ ਉੱਠੋ। ਪਾਣੀ ਦਾ ਹੈ ਸੀ ਬਹੁਤ ਬੜਾ ਪਾਣੀ, ਇੱਥੋਂ ਕਿਤੇ ਚਿੱਕੜ ਆ ਜਾਏ ਕਿਤੇ ਕੁਛ, ਬਾਰਿਸ਼ ਵੀ ਹੋਵੇ ਥੋੜ੍ਹੀ ਥੋੜ੍ਹੀ। ਅੱਗੇ ਆਏ ਤੇ ਇੱਕ ਬੱਲਾ ਵਾਲਾ ਨਾੜਾ, ਠੀਕ ਹੈ, ਉਹ ਥਾਣਾ ਹੋਵੇ ਸੜਕ ਦੇ ਉੱਤੇ, ਉਹ ਹਿੰਦੂਆਂ ਨੇ ਪਾਣੀ ਵੀ ਪਿਆਣ ਤੇ ਨਾਲ ਚੜੇ ਤੇ ਉਹ ਗੁੜ ਵੀ ਦੇਣ। ਓਹੋ, ਬਹੁਤ ਜ਼ੁਲਮ ਕੀਤਾ, ਬਹੁਤ ਜ਼ੁਲਮ ਕੀਤਾ, ਤੁਸੀਂ ਨਾ ਜਾਓ ਅੱਗੇ, ਮੁਸਲਮਾਨ ਦੀ ਮਿਲਟਰੀ ਆਉਣ ਵਾਲੀ ਆਉਣੀ, ਬਸ ਹੁਣੇ ਤੁਹਾਨੂੰ ਲੈ ਜਾਏਗੀ। ਉਹ ਕਈ ਲੋਕ ਕਹਿਣ ਤੇਰੇ ਮੇਰੇ ਅਰਗੇ ਵੀ ਤੁਸੀਂ ਇੱਕ ਲੱਖ ਹੋ ਸਕਦਾ ਜ਼ਹਿਰ ਹੋਵੇ ਵਿੱਚ, ਹਿੰਦੂ ਹੀ ਨੇ ਵੀ ਕਿਹੜੇ ਮੁਸਲਮਾਨ। ਉਹ ਗੱਲ ਕਰਦੀ ਰਾਤ ਉੱਥੇ ਜੇ ਸਟੇਰ ਲੋਕਾਂ ਕਰ ਲਿਆ, ਅੱਗੇ ਨਾ ਗਏ ਕਿਧਰੇ, ਨਾ ਕਿਸੇ ਨੂੰ ਰਸਤਾ ਕਿਸੇ ਨੂੰ ਪਤਾ ਹੋਵੇ ਤੇ ਜਾਵੇ ਰਾਤ, ਜਿਨ੍ਹਾਂ ਨੂੰ ਲੋਕਾਂ ਨੂੰ ਰਸਤਾ ਸੀ ਉਹ ਰਾਤ ਦਰਿਆ ਟੱਪ ਕੇ ਵੀ ਨਿਕਲ ਆਏ, ਜਿਹਨਾਂ ਨੂੰ ਨਹੀਂ ਸੀ ਪਤਾ ਮੇਰੇ ਵਰਗੇ ਸ਼ਹਿਰਾਂ 'ਚ ਰਹਿਣ ਵਾਲੇ, ਉਹਨਾਂ ਨੂੰ ਨਹੀਂ ਸੀ ਪਤਾ ਉਹ ਰਹਿ ਗਏ। ਜਿਸ ਵੇਲੇ 9 ਦਾ ਟਾਈਮ ਹੋਇਆ ਸੁਬਾਹ, ਇੱਕ ਗੱਡੀ ਗਈ ਇੱਧਰੋਂ ਪਾਕਿਸਤਾਨ 'ਚੋਂ ਸਿੱਖਾਂ ਦੀ ਭਰੀ, ਰੇਲ ਗੱਡੀ, ਰੇਲਵੇ ਸਟੇਸ਼ਨ ਵੀ ਨਾਲ ਆਏ ਬਿਲਕੁਲ ਦੇਸ਼ ਦੀ, ਠੀਕ। ਇਹਨੇ ਚਲੋ ਲਾਰੀ 3 ਲਾਰੀਆਂ ਆ ਗਈਆਂ ਜੀ ਮਿਲਟਰੀ ਨੂੰ। ਅੱਛਾ, ਔਰ ਉਹ ਵੀ ਸਿੱਖ, ਉਹ ਉੱਤਰਦੇ ਗਏ ਉਹਦਾ ਫਾਇਰਿੰਗ ਸ਼ੁਰੂ ਕਰ ਦਿੱਤੀ, ਫਿਰ ਫਾਇਰਿੰਗ ਸ਼ੁਰੂ ਕਰਤੀ, ਉਹ ਜਿਹੜੇ ਜਮ੍ਹਾਂ ਹੋਏ ਸੀ ਨਾ ਲੋਕ ਉਹਨਾਂ ਨੂੰ ਮਾਰਨ ਵਾਸਤੇ, ਉਹਨਾਂ ਫਿਰ ਦੁਬਾਰਾ ਉੱਥੋਂ ਮੈਂ ਸ਼ਮਾਲ ਦੀ ਤਰਫ ਦੌੜਿਆ, 9 ਬੰਦੇ ਅੱਗੇ ਦੌੜਦੇ ਤੁਰਦੇ ਮਗਰ ਮੈਂ ਦੌੜ। ਅੱਛਾ, ਨਾਲ ਨਾਲ ਵੀ ਇੱਧਰ ਨੂੰ ਦੌੜੇ ਜਾ ਰਹੇ, ਉਹ ਜੀ ਘੇਰੇ ਚੋਂ ਨਿਕਲੇ ਨਾ ਜਿੱਥੋਂ ਮਾਰਦੇ ਸੀ, ਜਾਨ ਬਚਾ ਕੇ, ਜਾਨ ਬਚਾ ਕੇ ਉੱਧਰ ਗਿਆ ਤੇ ਅੱਗੇ ਗਿਆ, 3-4 ਬੰਦੇ ਐਸ ਪਾਸੋਂ ਲੱਗ ਗਏ, 3-4 ਦਰਿਆ ਦੀ ਕਾਛੜ ਦੇ ਉੱਚ ਮਿਆਰ ਕਿਸਮ ਦੇ ਲੋਕ ਸਨ, ਉਹ ਮਗਰ ਲੱਗ ਗਏ ਫਰਸ਼ੀਆਂ, ਲੱਗੇ ਆ ਗਿਆ ਪਾਣੀ ਦਾ ਹਿੱਸਾ, ਬਹੁਤ ਬੜਾ ਡੋਬੂ, ਉਹ ਤੇ ਛਾਲਾ ਮਾਰ ਗਏ ਸਾਰੇ। ਜਦੋਂ ਗਏ ਤੇ ਉਹ ਤਾਂ ਤਾਰੂ ਬੰਦੇ ਸੀ, ਨਿਕਲ ਗਿਆ, ਮੈਂ ਨਾਰਮਲ ਜਾਣਦਾ ਸੀ ਤਰਨਾ, ਠੀਕ ਹੈ, ਮੈਂ ਨਿਕਲਣ ਵਾਲਾ ਜਿਵੇਂ ਬਾਰੀ ਏਡੀ ਦੂਰ ਪਹੁੰਚਿਆ ਤੇ ਉਹਨਾਂ ਚਲੋ ਅੱਲਾ ਕੀਤਾ ਮੈਂ ਪਾਰ ਲੱਗ ਗਿਆ, ਮੈਂ ਨਾਲ ਹੀ ਸਰਦੇ ਆਸਰਾ ਨਿਕਲ, ਬਹੁਤ ਬੜਾ ਝੱਲ ਸੀ। ਬਸ ਉੱਥੇ ਰਾਤ ਅੱਧੀ ਦਾ ਤਕਰੀਬਨ ਟਾਈਮ ਹੋ ਗਿਆ, ਉਸ ਜਗ੍ਹਾ ਤੇ ਲੁਕਿਆ, ਉਹ ਪਤਾ ਨੀ ਕਿੱਧਰ ਨੂੰ ਗਿਆ, ਕਿੱਧਰ ਮਾਰ ਕੇ ਆ ਗਏ, ਕਿੱਧਰ ਗਿਆ ਕਿੱਧਰ ਗਏ, ਮੈਂ ਆਪਣੀ ਜਾਨ ਬਚਾਈ, ਮੈਨੂੰ ਕਿਸੇ ਦਾ ਕੀ ਪਤਾ। ਬਿਲਕੁਲ,
अच्छा रात नूं फिर मेरी उस सिमत मैनूं याद ना आवे, उत्थे भी डरा, जंगल है रात नेरी है, मैं क्या भी हुण जिधरों मैं आया उधर ही जा, फिर ओही रस्ता है पाकिस्तान नूं जाण दा, ठीक है, जिथरों दौड़ के आया ना उसे पासे मैनूं जाणा चाहिए, वह फिर उदों तां तेजी नाल पाड़ी लंघ लिया, तो फिर दोबारा छाल उहदी शमारती रात, चलो किते तां लगेगा पार, 11 साल का बच्चा दरिया छाल मारती, हाँ वो तो भी उधर हो गए इधर हो गए। अच्छा जो मैनू नहीं पता जिथो मैं जाल किनारे लग गया, अल्लाह मेरे किनारे लाता, मैं कला तलहा मैं वो बल्ले जे दे किते चढ़ गया, उस रस्ते ते मैं पहुंच गया जी, कोई रात पिछली होगी काफी, एक मर्द एक औरत एक माई एक जवान औरत एक माई टाली के नीचे खड़े थे, बारिश माड़ी माड़ी होंगी, कलियां कलापियां, मैं ओला देखा, वो पुत्र तू मुसलमान है, मैं कहा मैं मुसलमान हाँ, तो इस वास्ते इस वेले तो बीबी कहती है भी चल अम्मी मरण तो है ना, मरण तो है, चलो चलिए आप असी अगे गए कितों रौला अगू पैदा, रात में भी नहीं वो लोग टले भी कितों लभदे होंगे, सुबह होने वाली हो तो असी सज्जी साइड ते कमाद हो गए काठा कमाद बरीक बरीक, हाँ जी ओदे विच असी तिन्ने लोक गए जाके टाली का बूटा हो बह गया, सारा दिन बारिश माड़ी माड़ी होंगी रही, लुके रहे जदों पिछला टाइम होया ना मगरब होने वाली जो सूरज चमकता तुसी देख लो सूरज गरूब होवे ना ते बारिश होंगी होवे तो जरूर पता लगा सुरख जा हो जाता है आसमान, बिल्कुल उदो आसमान सुरख होया, तो असी मैनू बीबी कहती पुत जा देख सड़क ते कोई है तो नहीं, मैं कमान छड के ना तो बाहर गया, वो होवे साउथ दी तरफ इस तरफ हो गए, वो जो मैं किला अगे गया तो दूर तक नजरबारी कोई चीज नहीं, सड़क के उत्तों हटवा बारिश अजकल तो सड़क खा लिया लोगों ने, उदो दरख्त होंगे वो लोग सत्त अठ हिंदू सिख रले हुए वो दरख्त थले थले आते बारिश तो बच के, अच्छा साढ़े वास्ते नहीं बारिश तो बच के ठीक है, लेकिन बारिश के उत्ते थोड़ा चिक्कड़ सी कड़िया पैदा सी तो दूर तक नजर मारी कोई चीज नजर नहीं आई, मैं आके क्या मां उत्थे कोई शह नहीं कोई नेड़े बंदा बंदा नहीं, जंगल है जिथे आप बैठे, चलो असि चल पे बाहर आए सड़क तो चले दो किले चार किले तकरीबन चले होवांगे, उदो पता लगे जो चारों तरफ उधर घेर लिया घेरा पा लिया, अच्छा हाँ जी घेरा पा के पहले उन्होंने मैनू ओए किधर चलिया, मैं पिछल भजन लगा ना, मेरे अल्लाह ने दो दिन ताकत दी दसदा रहा उधर मेरा ना पैर आगा उठा ना पिछा, फिर मैं समझा फिर मेरी हूं मौत है इन्हें हूं छड़ना नहीं, मैं अपना पढ़ना शुरू कर दिता, बस उन्होंने मैं इत मारी है सोटा डांग मैं डिग पिया डिगे तो फिर उन्होंने मेरे सिर के तुम दिखाव मैं सिर में रख खुला आया, बिल्कुल बिल्कुल जो मैं डिग पिया ना फिर उस वक्त उन्हें मेरा बाजू इस तरह आया ना साइड से उतो एक खड़े होकर बर्शी उत्ते कबो दी बिच, अच्छा देखो जी बिल्कुल आ बर्शी, हाँ जी हाँ जी, अच्छा जो एक खबोती एक ने मेरे नाजुक जगह देख सामने बर्शी बारी देखो, हाँ जी बिल्कुल निशान है जी, छोटा नहीं बहुत बड़ा है और आई आ सारा उच्चा अजे भी, हाँ जी हाँ जी बिल्कुल निशान अजे भी थोड़े है बर्शी, उन्हें जो बर्शी बारी दी उसे एक ऐदर बारी मेरे ऐस वक्खी, अच्छा ऐस पास उन्हें बास ही उलाया अंदर नहीं गई तो उन्होंने बर्शियां नाल विन दिता उन्होंने, हुण ओह खत्म कर ऐ जिहड़ी लत सी इहदे ते सोटा मारिया, अच्छा खब्बी ते कै बाह ते जिहड़ी ते बर्शी बारी सी उसे बाह ते उहदे सोटा मारिया, अच्छा जी मैं बेहोश हो गया, ठीक है ओ फिर उह माई दे उहना बर्शी मारी इस जगह ते, ओह डिगदी गई हवा हो गई, बच्ची नूं पाइजन उहना फड़ लिया, जवान बच्ची पाती रौला शोर पाती मैं मेरी माँ से मारो साड़िया जे बच्चिया जे बच्ची एडी खूबसूरत माँ वास्ते लुकोदी फिर बेचारी आखिर माँ का साथ खत्म हो गया, एक ने सज्जे पासे फड़ लिया कभी खा प्यो
और ओ चितड़ा के बाद जो म्यार नहीं होता तलवार वो खिंच के लै गए। जिथों तक आवाज आती रही मेरे कान सुनते रह गए, लेकिन मैं की कर सकता। और मगरब नेरा हो गया तो मैं अपने आप को हिलाया भी हूँ आवाज नहीं आती, हूँ मैं देखा चले गए ना खबीस। तो वो माई ने हिलाया तो पाई मर गई। हूँ ए मेरे कान वाले पास खूह सी उस नज़दीक उत्थे एक सिख खड़ा पहाड़ी वो कोल, वो भी सिख सी। उन्हें कहा मैं उन्होंने वेख के ना उठा ना तो उठ देखा तो मैं फिर हो गया लम्मा भी हूँ मैं मार देगा। तो उन्हें कहा बेटे मेरी सुन गल, जे तेरे च जान है ना भज सकदा तो मेरी तरफ ना इधर चला जा, दौड़ जा लुक जा। सिख भरे आ दे सड़क भरी आँदी है बहुत काफला सिखा का आता तो तू इधर दौड़ जा। मैं जी उधर दौड़ के चला गया, लेकिन जिधर उन्हें कहा मैं फिर उधर भी नहीं गया। मेरे इतमाद हो गया गल का, मैं वो कमा दे किसी जाकर डिगा जड़ा गिरया होया उहदे उत्ते जा। फिर मैनू नहीं होश, ढिड पाटिया होया, हाँ सिर खुला, सिर दा बहुता सिर खुला होया, बां बरछी नाल विन्नी हुई, आ बां सोटो सोटा ऐस ते लगा तुरिया ले गई। इह तां हुण भी किसे वेले दर्द करदा है जिहड़ी जगह। हाँ अच्छा उन्हें डिग पिया उत्थे जा, मैनू कोई होश नहीं। मेरा रब बेलियाज है बचाण वाला है। बिल्कुल बिल्कुल। अच्छा वो मैनू पिछली रात किस जिस तरह कोई चीज डरा दी नहीं काली काली शह, इस तरह वो डराई किसी ने मेरे होश आई तो वो मैं डरदा आया उस कमा चो निकलिया। अच्छा डर गया ना, डर के तो भज गया कमा चो। नजर तो मैनू एडा मेरी अखा का कसूर है, खून निकल गया या मैनू वाकई इस तरह यानी मैं महसूस करा भी मेरी अखा को नजर नहीं आ रहा, खून निकल गया का नहीं नजर आता। वो मैं बल्ले चढ़ गया, चढ़ते हुए चला गया तकरीबन एक फरलांग लंगड़ा लंगड़ा उत्थे चला गया। ठीक है उत्थे एक बूटा वे करी दा इस तरह बरेती सी उच्ची जी ठंडी जी लगी, मैं उत्थे जाके लगा। ठीक है डिग पिया। मेरे रब ने अद्धे घंटे तो बाद 10 बंदे उस बल्ले ते चढ़ा दिते, जिहड़ा उच्चा बल्ला सी ना। हाँ जिस तरह पटड़ी हुंदी है बिल्कुल इस तरह दा सी। वो बंदे आके तो ये छोटा जा बच्चा बाबा ही कहता वो देखो ये तो खूनम खून होया पे इतने सिख तो नहीं कितने नेड़े इन्हू हूँ मार के गए ने। मैं तो कितने जख्मी होया बहुत दूर है, लेकिन उन्होंने समझ लिया इतने भी सिख ने जोड़े मार दे मार के गए थे। अच्छा जी उन्होंने एक लोग कहा भी देख जिंदा मेरे इतने हाथ रखा जवान दिखा दी तरह होगा। उन्होंने कहा बाबा ये तो ठीक ठाक बच्चा जीता है। उन्होंने खड़ा करा इन पूछिए आप। ठीक है उन्होंने पूछा भी इतने सिख है गए ना। मैं आखिर मैं बाबा इतने नहीं मैंने मारिया, मैंने तो जगह का नहीं पता, मैंने तो अजी दूर मारिया उन्होंने सिखा ने। हाँ तो मैं इतने आ गया, मैंने रब ने बचाना से तो मिलाता है। अच्छा उन्हें एक नहीं दो पाँव फड़ लिया, एक नहीं दो पाँव फड़ लिया। अच्छा चलाया बाबा दूर तक, मैं उन्होंने नाल चलता रहा चलता रहा। जिस तरह वो लुकते रहे जिस तरह वो भी करते रहे मैंने ना रखा। अगो बस्ती आ गई जिद सड़क गुजरे दोनों तरफ, इधर भी अद्धी बस्ती एक अद्धी है उत्थे जो चार पांच सिख लग गए मगर बरामदा च पे हुए। वो तो दौड़ गए तो मैं इन दौड़ नहीं सकता। वो दरखत का साया सी टाली का सज्जी साइड से, मैं तो लोकया भी उन्होंने मैं मार देना तो मैं नहीं छड़ना। वो मेरे रब ने उन्होंने बंदे जो नसे उन्होंने मगर जो नसेगा मैंने रब ने छुपा लिया। वो जो अगर लंघ गया तो लाल ही टाल सी लकड़ा दी, मैं ओद हेठा लुक गया। जान बड़ी प्यारी चीज है तुम पता बिल्कुल इसे तरह। वो जो वापस आए ना गल करते हो यार मेरे तो बंदा निकल ही गया जिस तरह आप गल कर। हाँ। जो वापस हो गए गए चल फिर मैं उस सड़क पर फिर चल ठीक है कला ही। हाँ। अगे आ तो गड्डी ने आवाज दी रेल गड्डी ने। मैं अच्छा। यार ये तो कोई शहर है। हाँ। मैं उधर जाना भी पता करना भी कितने गड्डी खड़ी। हाँ। वो एक सड़क पक्की मैं मिल गई समाल साइड पे। ठीक है जब मैं सड़क को गया तो अगे लिखा फिरोजपुर छौनी। अच्छा। फिरोजपुर छौनी फिरोजपुर वो खड़ी हो गड्डी पीछे। अच्छा। बड़े स्टेशन ते। हाँ। फिरोजपुर छौनी ते जो मैं नेड़े गया तो दो सिख एक औरत खड़ी। हाँ। बच्चा वे कि जख्मी तो खून खून होया। मैं इस गल की परवाह नहीं सी उले मार देंगे
ਉਹ ਇੱਕ ਤਰ੍ਹਾਂ ਦਾ ਨਾ ਬੇਖੌਫ ਹੋ ਗਿਆ, ਬੇਖੌਫ ਹੋ ਗਿਆ, ਦੌੜ ਦੌੜ। ਹਾਂ, ਮੈਨੂੰ ਕਹਿਣ ਲੱਗਾ ਕੌਣ ਹੈ ਤੂੰ? ਮੈਂ ਕਿਹਾ ਮੁਸਲਮਾਨ ਹੈ ਯਾਰ, ਕੀ ਗੱਲ ਹੈ? ਮੈਂ ਕਿਹਾ ਰਸਤਾ ਦੱਸ ਕਿੱਧਰ ਪਾਕਿਸਤਾਨ। ਉਹਨੇ ਕਿਹਾ ਥੈਲਾ ਫੜੇ ਨਾ, ਕੇਰਾਂ ਬੋਲਦੇ ਆ, ਆ ਕਿਹੜਾ ਥੈਲਾ ਫੜੇ ਨਾ, ਮੈਨੂੰ ਰਸਤਾ ਦੱਸਾਂ। ਉਹਨਾਂ ਦਬਾਕਿਆ ਤੇ ਮੈਂ ਉਹ ਲੈਣ ਤਰਾਸ ਕਰ ਲਈ ਜਿੱਧਰ ਦਰਖਤ ਜਿਹਾ ਸੀ, ਅੱਛਾ ਉਧਰ ਨੂੰ। ਉਹ ਮਗਰ ਨਹੀਂ ਆਇਆ, ਮੇਰੇ ਵਾਸਤੇ ਮਗਰ ਹੈ ਲੇਕਿਨ ਉਹ ਆਇਆ ਨਹੀਂ, ਠੀਕ ਹੈ, ਦਬਾਕਿਆ ਹੀ ਹੈ। ਉਹ ਮੈਂ ਛੋਟੇ ਛੋਟੇ ਦਰਖਤ ਸੀ ਉਹਨਾਂ ਵਿੱਚ ਜਾ ਚੁੱਕੇ। ਕੋਈ ਅੱਧਾ ਘੰਟੇ ਡੇਢ ਘੰਟੇ ਬਾਅਦ ਨਾ ਬੜੇ ਔਰਤਾਂ ਤੇ ਉਹ ਕਾਫਲੇ ਦੇ ਲੋਕ ਜਿਹੜੇ ਉਸੇ ਕਾਫਲੇ ਦੇ ਲੁੱਟੇ ਪੁੱਟੇ ਕੋਈ ਜ਼ਖਮੀ ਉਸੇ ਸੜਕ ਤੇ ਆ ਗਏ ਜਿੱਥੇ ਮੈਂ ਲੁਕਿਆ ਸੀ। ਮੈਂ ਉਹਨਾਂ ਨਾਲ, ਮੈਂ ਨਾ ਉਹਨਾਂ ਨੇ ਬੁਲਾਇਆ ਨਾ ਉਹਨਾਂ ਮੈਨੂੰ, ਕਿਸੇ ਨੇ ਪੁੱਛ ਲਿਆ ਕਿਸੇ ਨੇ ਕੌਣ, ਉਹਦੇ ਨਾਲ ਰਲ ਗਿਆ। ਅੱਗੇ ਆ ਗਏ ਤੇਰੇ ਗੰਡਾ ਸਵਾਲ ਹੈਡ ਤੇ, ਅੱਛਾ ਗੰਡਾ ਹੈਡ ਤੇ ਉਹਨਾਂ ਦਾ ਪਹਿਰਾ ਸੀ ਬਿਟਰੀ ਦਾ, ਉਹਨਾਂ ਰੱਸੀਆਂ ਨਾਲ ਬਲ ਬਲ ਕੇ ਥੱਲੇ ਸੱਟੀ ਜਾ, ਖਤਾਨ ਜਿਹੜੇ ਉਹ ਡੂੰਘੀ ਜਗ੍ਹਾ ਹੈਡ ਦੇ ਉੱਤੇ ਪਤਾ ਹੀ ਹੈ। ਉਹ ਇੱਕ ਬੰਦੇ ਨੇ ਕੀ ਕੀਤਾ ਵੀ ਕਹਿਣ ਲੱਗਾ ਵੀ ਭੁੱਖੇ ਤੇ ਸਾਰੇ ਪਿਆਸੇ, ਕੋਈ ਜ਼ਖਮੀ ਕੋਈ ਕਿਸੇ ਹਾਲਤ ਚ, ਉਹ ਲਈ ਜਾ ਚਾਹ ਫੌਜੀਆਂ ਦੀ। ਕਿਸੇ ਕਿਹਾ ਵੀ ਤੂੰ ਇਹਨੂੰ ਹੱਥ ਲਾ ਦੇ, ਇਹ ਫਿਰ ਪਿੱਟ ਜਾ, ਪਿੱਟਿਆ ਜਾਂਦਾ ਮੁਸਲਮਾਨ ਦਾ ਤਾਂ ਹੱਥ ਲਾਇਆ ਨੀ ਖਾਂਦੇ। ਉਹ ਮੈਨੂੰ ਕੀ ਪਤਾ ਉਹਦੇ ਬੰਦੇ ਦੇ ਕਹਿਣੇ, ਮੈਂ ਹੱਥ ਲਾ ਤਾ, ਅੱਛਾ ਉਹਦੇ ਚਾਹ ਨੂੰ, ਉਹ ਜਿਹੜੀ ਨਾਸ਼ਤਾ ਲਈ ਜਾਂਦਾ ਸੀ, ਉਹਨੇ ਰੌਲਾ ਪਾਤਾ ਮੁਸਲੇ ਨੇ, ਹੱਥ ਲਾ ਤਾ ਉਹਨੇ ਆ ਕੇ ਮੈਨੂੰ ਫੜ ਲਿਆ, ਫੜ ਕੇ ਲਿਆ ਕੇ ਗੈਸ ਜਿਹੜਾ ਜਲਾਉਂਦੇ ਹੁੰਦੇ ਸੀ, ਹੁਣ ਤਾਂ ਬਲਬ ਹੈ ਨਾ, ਉਦੋਂ ਗੈਸ ਜਲਾਉਂਦੇ ਸੀ ਉੱਤੇ ਜਾ ਕੇ ਬੰਦ ਦੇਣਾ ਤੋਂ ਰੋਸ਼ਨੀ ਹੁੰਦੀ ਸੀ ਸ਼ਾਇਦ, ਬਿਲਕੁਲ ਬਿਲਕੁਲ ਇੰਜੀ। ਹਾਂ, ਉਹਦੇ ਨਾਲ ਬਾਅਦ ਤਾਂ ਜੇ ਲਿਆ ਕੇ ਥਬਲੀ ਨਾਲ ਵੀ ਇਹਨੂੰ ਮਾਰਦੇ ਹੋਣਾ ਇੱਥੇ। ਅੱਛਾ, ਮੈਂ ਮੇਰੇ ਇੱਥੋਂ ਤੱਕ ਮੈਂ ਗਰਦਨ ਸੱਟ ਤੀ ਵੀ ਹੁਣ ਇਹ ਮਾਰ ਦੇਣਗੇ, ਇੱਕ ਥੱਕ ਗਿਆ ਮੈਂ ਖੜਾ ਨਹੀਂ ਹੋ ਸਕਦਾ। ਲਓ ਜੀ, ਇਹਨਾਂ ਨੂੰ ਅੱਲਾਹ ਨੇ ਮੇਰੇ ਵਾਸਤੇ ਫੌਜ ਭੇਜੀ, ਪਾਕਿਸਤਾਨ ਦੀ, ਪਾਕਿਸਤਾਨੀ ਫੌਜ ਬਲੋਚ ਰੈਜੀਮੈਂਟ ਜਿਹੜੀ ਆ ਗਿਆ ਜੀ। ਉਹ ਲੱਗਾ ਤੁਹਾਨੂੰ ਇਹ ਪਤਾ ਤੁਹਾਡਾ ਸਾਡਾ ਵਾਅਦਾ ਕਿਉਂ ਬੰਦਾ ਬੱਚੇ ਨੂੰ? ਮੈਂ ਕਿਹਾ ਜਦੋਂ ਮੈਂ ਦੇਖਿਆ ਮੈਂ ਉਹਨੂੰ ਕਿਹਾ ਮੈਨੂੰ ਗੋਲੀ ਨਾ ਮਾਰੀ, ਮੈਂ ਲੈ ਛਾਲ ਦਰਿਆ ਛਾਲ ਮਾਰ ਦੇਣਾ, ਮੈਨੂੰ ਤਾਂ ਪਤਾ ਸੇਖ ਹੈ ਮੁਸਲਮਾਨ, ਜਿੱਥੋਂ ਉਹਦਾ ਮੇਰਾ ਪਿਆਰ ਮੇਰੇ ਨਾਲ ਉਹਦਾ ਹੋ ਗਿਆ। ਮੈਂ ਕਿਹਾ ਮੈਨੂੰ ਫੈਰ ਨਾ ਮਾਰੀ, ਮੈਂ ਇਹਦੇ ਵਿੱਚ ਚਲਾ ਜਾਂਦਾ ਦਰਿਆ ਛਾਲ ਮਾਰ ਦੇਣਾ। ਉਹਨੇ ਜਨਾਬ ਫਟਾਫਟ ਕਿਸੀਆਂ ਖੁੱਲੀਆਂ ਤੇ ਇਹਦੇ ਚਲੋ ਗੱਡੀਆਂ ਆ ਗਈਆਂ, ਕਿੰਨੀਆਂ ਸਾਲੋਂ ਤੇ ਨਹੀਂ ਪਤਾ ਕਿਸ ਤਰੀਕੇ ਨਾਲ ਆ ਗਈਆਂ, ਆ ਗਈਆਂ। ਉਹ ਜਿੰਨੇ ਵੀ ਲੋਕ ਸੀ ਮੁਹਾਜ਼ਰ ਉਹ ਵਿੱਚ ਬਹਿ ਗਏ। ਅੱਛਾ, ਹੁਣ ਮੈਂ ਲੱਗਾ ਬਹਿਣ ਤੇ ਮੇਰੀ ਨਾ ਬਾਂਹ ਕੰਮ ਕਰਦੀ ਸੀ ਖੱਬੀ ਤੇ ਨਾ ਰੱਥ। ਹਾਂ, ਉਹ ਮੈਂ ਚੜ੍ਹਨ ਲੱਗਾ ਤੇ ਮੈਂ ਡਿੱਗ ਪਿਆ। ਓਏ ਹੋਏ ਹੋਏ, ਗੱਡੀ ਚੜ੍ਹਨ ਤੋਂ ਉਹਨੇ ਕਿਹਾ ਉਹ ਬੱਚੇ ਨੂੰ ਫੜ ਲਿਆ ਯਾਰ। ਹਾਂ, ਉਹੀ ਬੱਚਾ ਜਿਹੜਾ ਉਹ ਡਿੱਗਾ ਸੀ। ਹਾਂ, ਉਹਨੇ ਲਿਆ ਕੇ ਜੀਬ 'ਚ ਮੈਨੂੰ ਪਾ, ਅੱਛਾ ਪਿਛਲੀ ਸੀਟ ਹੈ ਉਹਦੀ, ਠੀਕ ਹੈ, ਉਹਦੀ ਪਾ ਲਿਆ। ਮੈਨੂੰ ਆਪਦੇ ਕੈਂਪ 'ਚ ਲੈ ਗਏ ਜੀ ਮਗਰ ਵੇਲੇ ਪਿਓ ਘਰ 'ਚ। ਅੱਛਾ, ਬਾਕੀ ਪਤਾ ਨਹੀਂ ਕਿੱਧਰ ਗਏ। ਉੱਥੇ ਜਦੋਂ ਮੈਂ ਰਾਹੁਲ ਨੂੰ ਦੇਖਿਆ ਤੇ ਖੂਨ ਵਾਲੇ ਕੱਪੜੇ ਸੀ, ਲੱਕ ਨਾਲ ਤਾਂ ਕੋਈ ਸ਼ਾਇਦ ਹੀ ਨਹੀਂ, ਫਰੀ ਕਿੱਧਰ ਗਈ, ਪਾਣੀ 'ਚ ਡੁੱਲ ਗਈ, ਚਾਦਰ ਧੋਤੀ ਵੀ ਖੁੱਲ ਗਈ ਰਾਜ ਕਿਤੇ, ਉਹ ਕਮੀਜ਼ ਉੱਥੇ ਰੱਸੇ ਪਾਣੀ 'ਚ ਜਿਹੜੇ ਲੰਘਿਆ ਦੁਬਾਰਾ। ਉੱਪਰ ਉਹਨੇ ਫਿਰ ਉਹ ਕਮੀਜ਼ ਮੈਨੂੰ ਫੌਜੀ ਨੇ ਲਿਆ ਕੇ, ਬੁਰਸ਼ਟਾਂ ਹੁੰਦੀਆਂ ਸੀ ਚਾਰ ਜੇ ਪਾ ਕੇ, ਉਹ ਇੱਕ ਨੇ ਪਿਆ ਪਾਤੀ ਵੀ ਬੱਚੇ ਦੇ ਪਾਓ। ਜੀ ਬਾਬਾ ਜੀ, ਉਹ ਨਰਸਿੰਗ ਸਟਾਫ ਨੇ ਉਹਨਾਂ ਨੂੰ ਕਿਹਾ, ਹਾਂ ਵੀ ਇਹ ਬੱਚੇ ਦੇ ਜ਼ਖਮ ਜ਼ਿਆਦਾ ਹੈ, ਹਾਂ ਤੇ ਆਪਣੇ ਕੋਲ ਅਸੀਂ ਆ ਬਾਰਡਰ ਤੇ, ਇਸ ਵਾਸਤੇ ਇਹਨੂੰ ਤੁਸੀਂ ਹਸਪਤਾਲ 'ਚ ਪਹੁੰਚਾਓ। ਠੀਕ ਹੈ, ਉਹ ਮੈਨੂੰ ਸਿਵਲ ਹਸਪਤਾਲ ਕਸੂਰ ਛੱਡ ਗਿਆ। ਅੱਛਾ ਜੀ, ਐਸ ਵੇਲੇ ਜਿਸ ਵੇਲੇ ਐਸ ਵੇਲੇ ਤਾਂ ਰਾਤ ਨੱਚੇ, ਜਗ੍ਹਾ ਹੀ ਕੋਈ ਨਹੀਂ ਸੀ, ਆ ਫੂਡ ਵਿਛੇ ਹੋਏ, ਹਾਂ ਲੋਕ ਜ਼ਖਮੀ, ਕਿ ਕੀੜੇ ਪੈ ਕੇ ਜਾਂ ਲੋਕਾਂ ਦੇ ਜ਼ਖਮੇ ਨੇ, ਉਹ ਬੜੀ ਬਾਹਰ ਰਾਤ ਗੁਜ਼ਾਰੀ, ਕੋਈ ਤਾਂ ਲਾਸ਼ ਪਈ, ਕੋਈ ਤਾਂ ਪਈ ਹੈਦੇ ਨਾਲ, ਲੋਕ ਮਰਦੇ, ਕਈ ਬਿਮਾਰੀਆਂ ਫੈਲੀਆਂ, ਬਿਲਕੁਲ ਇਵੇਂ। ਸੁਬਾਹ ਜਿਸੇ ਧੋਈ ਪੱਟੀਆਂ ਲਿਆ, ਡਾਕਟਰ ਅੱਗਾ ਵੀ ਪੱਟੀਆਂ ਕਰਾ ਲਓ, ਖੜੇ ਹੋ ਗਏ ਸਾਰੇ, ਠੀਕ ਹੈ ਲਾਈਨ 'ਚ ਲੱਗ ਗਏ। ਤੋ ਮੇਰੇ ਰੱਬ ਨੇ ਫਿਰ ਉਸ ਕੈਪਟਨ ਨੂੰ ਲੈ ਆਂਦਾ, ਅੱਛਾ ਜਿਹੜਾ ਤੁਹਾਨੂੰ ਚੁੱਕ ਕੇ ਲਿਆਇਆ ਸੀ, ਜਿਹੜਾ ਇੱਥੋਂ ਲੈ ਕੇ ਆਇਆ ਸੀ ਪਿੰਡ ਦੱਸਿਆ। ਉਹ ਡਰਾਈਵਰ ਨੂੰ ਕਹਿੰਦਾ ਯਾਰ ਉਹ ਦੇਖ ਕਿੱਥੇ ਆ ਬੱਚਾ, ਵੇਖ ਕਿਤੇ ਤੁਸੀਂ ਜਿੰਦਾ ਕਿ ਨਹੀਂ, ਆਇਆ ਤਾਂ ਮੈਨੂੰ ਵੇਖਣੇ ਸੀ ਤੁਸੀਂ ਵੀ ਜਿੰਦਾ ਕਿ ਨਹੀਂ ਹੈਗਾ। ਆਇਆ ਤਾਂ ਉਹਨੇ ਪਹਿਚਾਣਿਆ ਵੀ ਲਾਈਨ 'ਚ ਖੜਾ। ਉਹ ਡਾਕਟਰ ਨੂੰ ਕਹਿਣ ਲੱਗਾ ਵੀ ਯਾਰ ਡਾਕਟਰ ਸਾਹਿਬ ਬੱਚੇ ਨੂੰ ਯਾਰ ਦੇਖਣਾ ਹੈ, ਉਹ ਬੜੇ ਮਿਲੇ ਆਪਸ 'ਚ ਬੜੇ ਪਿਆਰ ਨਾਲ, ਜਿਸ ਤਰ੍ਹਾਂ ਤੁਸੀਂ, ਠੀਕ ਹੈ
एक दूसरे नूं वैसे जानदे सन लाहौर दे रहण वाले। उन्हें कहा यार लिया बच्चा इत्थे ते बड़ी दुनिया थोड़े भी नहीं इत्थे ते दुनिया का पता नहीं लगता बहर वाले बच्चे लियाओ। जिस लिया तो उन्होंने सिर देखा पेट देखे उन्होंने भी यार अगर एडी हमदर्दी तेन तू लाहौर लै जा भेज दे। अच्छा बेगम को डॉक्टर अल्लाह का हुक्म हां आरे बाजार ठीक है लाहौर आरा बाजार। हाँ जी हाँ जी बिल्कुल कैंट के नाल कैंट के नाल ठीक वो कैंट च हो गए। अच्छा छोड़ी बिल्कुल ठीक है हस्पताल उन्होंने एम्बुलेंस के बाद पाया अपने को उन्होंने एम्बुलेंस दी वो दो बीमार भी नाल जख्मी जिन्हों का मेरी वजह ना हो वो कंधर चल गया। हाँ वो सानू शाम के टाइम उत्थे जा लाया रे अच्छा और नाल रुका दिता भी वारस बच्चे का कोई नहीं इनू देना नहीं किसे ठीक है आपकी ड्यूटी वास्ते बिल्कुल ठीक है। मेरे इलम से मैं तो दिखाया गया दस्या गया बाद अच्छा उतो ही नर्स आईया स्ट्रेचर से पा के तीन चौ मतलब वो लै गया कमरे च हस्पताल दे विच फिर उन्होंने नहीं पता भी उन्होंने मेरे नाल की किया। मैं तो यह पता भी जो मैं सुबह उठा तो मेरे पट्टिया से लगिया हुई कपड़े पाए हुए चिट्टे चादर भी सी बिस्तरा जब हस्पताल च होंगे वो फिर उन्हें मैंने पूछा सुबह तो रेहड़ी नाल लिया के वो जी पट्टिया रही हुई दो औरतों नाल नर्सा के ले डॉक्टर वो हुई तो उन्हें कहा पुत्र वो बनाने कार्ड लिख के ला देने तार पे जी पर पता ही होगा टेबल पे रख दे जी बिल्कुल बिल्कुल। ਉਹਨੇ ਫਿਰ ਮੈਨੂੰ ਪੁੱਛਿਆ ਵੀ ਤੇਰਾ ਨਾਂ ਕੀ ਹੈ ਮੈਂ ਕਿਹਾ ਯਾਰ ਮੇਰਾ ਨਾਮ ਅਮਰ ਸ਼ਫੀ ਅੱਛਾ ਕੋਈ ਵਾਰਿਸ ਹੈ ਫਿਰ ਮੈਨੂੰ ਮਹਿਸੂਸ ਮੇਰਾ ਕੋਈ ਵਾਰਿਸ ਨਹੀਂ ਸਵਾਇ ਅੱਲਾਹ ਦੇ ਉਹ ਫਿਰ ਉਹ ਮੈਨੂੰ ਚੁੱਪ ਕਰਾਉਣ ਮੈਂ ਚੁੱਪ ਨਾ ਹੋਵੇ ਮੇਰੀ ਉਹ ਜਿਤਨੀ ਵੀ ਪਿਛਲੀ ਹੈ ਸੀ ਨਾ ਦੌੜ ਭੱਜ ਉੱਥੇ ਆ ਕੇ ਤੇ ਮੇਰਾ ਬਹੁਤ ਆਸੂ ਮੈਨੂੰ ਉੱਥੇ ਆਇਆ ਨਹੀਂ ਤੇ ਰੋ ਰੋਇਆ ਨਹੀਂ ਪਿੱਟਿਆ ਨਹੀਂ ਕੁਛ ਆ ਮੈਂ ਅੱਜ ਬੇਵਾਰਿਸ ਹਾਂ ਉਹਨੂੰ ਖਾਮੋਸ਼ ਖਵਾਸ਼ ਹੋ ਗਿਆ ਮੈਂ ਹੋਣਾ ਹੀ ਸੀ ਫਿਰ ਉਹਨਾਂ ਸੁਬਹਾ ਸ਼ਾਮ ਦੇਖਣਾ ਵੀ ਪੱਟੀ ਵੀ ਕਰਨੀ ਤੇ ਜਦੋਂ ਮੈਂ ਤਗੜਾ ਹੋ ਗਿਆ ਮੈਂ ਕਿਹਾ ਵੀ ਇਹਦੇ ਇਸ ਤਰ੍ਹਾਂ ਨਹੀਂ ਉਹ ਸਾਹਿਬ ਜਿਹਾ ਬੇ ਸਾਹਿਬਾਂ ਦੀ ਅੱਲਾ ਲਿਆ ਉਹਨੂੰ ਬੁਲਾ ਕੇ ਅੱਛਾ ਉਹ ਕਹਿਣ ਲੱਗਾ ਦੇਖਿਆ ਬੱਚੇ ਨੂੰ ਲਾਦਾ ਚੁੱਕੇ ਖਰੇ ਤੇ ਮੁਕਦਰਾ ਨਾਲ ਮੈਂ ਬਣ ਗਿਆ ਔਲਾਦ ਉਹਨਾਂ ਦੀ ਕੋਈ ਨਹੀਂ ਸੀ ਅੱਛਾ ਉਹਨੂੰ ਲੈ ਕੇ ਪਕੜੇ ਜਦੋਂ ਮੈਂ ਠੀਕ ਹੋ ਗਿਆ ਚਲੋ ਇੱਕ ਆਇਆ ਸੀ ਮੈਂ ਮਾਈ ਸੀ ਹੈ ਤੇ ਕੋ ਬੀਬੀ ਸੀ ਅੱਲਾਹ ਦੀ ਤੇ ਕਿ ਇਤਰਾਜ ਕਰੇ ਜੱਲੇ ਤੇ ਜੰਨਤ ਜਗਾ ਤੇ ਆਮੀਨ ਬੱਚਾ ਦੀ ਤਰ੍ਹਾਂ ਨਾ ਪਾਲਿਆ ਸਕੂਲ ਦਾਖਲ ਕਰ ਉਹ ਕੈਪਟਨ ਸਾਹਿਬ ਸਰ ਕੈਪਟਨ ਸਾਹਿਬ ਨੇ ਆਪਦੀ ਉਹਦੀ ਜਿਹੜੀ ਬੀਵੀ ਦੇ ਹਾਂ ਉਹ ਕੈਪਟਨ ਸਾਹਿਬ ਦਾ ਨਾਂ ਕੀ ਸੀ ਮੈਨੂੰ ਨਹੀਂ ਯਾਦ ਹੁਣ ਇਸ ਵਕਤ ਸਾਨੂੰ ਸਹੀ ਦੱਸਾ ਅੱਛਾ ਸਾਹਿਬ ਜੀ ਕਹਿੰਦੇ ਰਹਾ ਮੈਨੂੰ ਤੁਹਾਨੂੰ ਲਾਹੌਰ ਕੈਂਟ ਚ ਰੱਖਿਆ ਉਹਨਾਂ ਉਹਨਾਂ ਉਸ ਬੰਗਲੇ ਚ ਰੱਖਿਆ ਆਪਣੇ ਚ ਬੰਗਲਾ ਉਹ ਲਾਹੌਰ ਆਰੇ ਬਾਜ਼ਾਰ ਕੋਲ ਸੀ ਕਿਤੇ ਆਰੇ ਬਾਜ਼ਾਰ ਸੀ ਨਾਲ ਹੀ ਜਿੱਥੇ ਹਸਪਤਾਲ ਹੈ ਉੱਥੇ ਨਜ਼ਦੀਕ ਰਹਾਇ ਸੀ ਉਹਨਾਂ ਦੀ ਅੱਛਾ ਉਹਨਾਂ ਉੱਥੇ ਲੱਗਾ ਮੈਨੂੰ ਪ੍ਰਾਇਮਰੀ ਸਕੂਲ ਦਾਖਲ ਕਰ ਸੜਕ ਦੇ ਉੱਤੇ ਸਕੂਲ ਸੀ ਖੱਬੇ ਪਾਸੇ ਠੀਕ ਹੈ ਉਹ ਮੈਂ ਜਾਵਾਂ ਕਰ ਪੜ੍ਹ ਕੇ ਇੱਕ ਦਿਨ ਮੇਰਾ ਜ਼ਿਹਨ ਪਿੱਛੇ ਚਲਾ ਗਿਆ ਹਾਂ ਪਾਰਟੀਸ਼ਨ ਵਾਲੇ ਪਾਸੇ ਜਿੱਥੋਂ ਮੈਂ ਚੱਲਿਆ ਆਪਦੇ ਵਾਲਦੈਨ ਦੀ ਤਰਫ ਤੋਂ ਮੈਂ ਪੜਾ ਜਾ ਪੂਰੀ ਤਰ੍ਹਾਂ ਪਰੇਸ਼ਾਨ ਜਿਹਾ ਬੈਠਾ ਮੇਰੀ ਉਮਰ ਤੋਂ ਵੀ ਜ਼ਿਆਦਾ ਉਸਤਾਦ ਹੋਵੇ ਏਡਾ ਬੜਾ ਉਹਨੇ ਕਿਹਾ ਪੁੱਤਰ ਕੀ ਗੱਲ ਹੋ ਰਹਾ ਹੈ ਨਾ ਕਿਉਂ ਪਰੇਸ਼ਾਨ ਬੈਠਾ ਉਸ ਮੈਨੂੰ ਬੁਲਾਇਆ ਤੇ ਮੇਰੇ ਆਸੂ ਨਿਕਲ ਗਏ ਮੈਂ ਉਹਨੂੰ ਦੱਸਿਆ ਮੈਂ ਮਹਾਜਰ ਹਾਂ ਤੇ ਮੈਂ ਇਸ ਤਰ੍ਹਾਂ ਹਿੰਦੁਸਤਾਨ ਚ ਆਇਆ ਤੇ ਆਪਦੇ ਵਾਲਦੈਨ ਯਾਦ ਆਉਂਦੇ ਉਹਨੂੰ ਕਿਹਾ ਅੱਲਾ ਤੂੰ ਕਹਿੰਦਾ ਮੇਰੇ ਮਾਪੇ ਨੇ ਚਾਚੇ ਨੇ ਹੈ ਤੇ ਵਾਲਦੈਨ ਨੇ ਯਾਰ ਤੂੰ ਤਲਾਸ਼ ਕਰ ਤੂੰ ਕਿਉਂ ਬੈਠਾ ਹੈ ਉਹ ਵੀ ਬਚ ਗਿਆ ਤੂੰ ਵੀ ਤਾਂ ਬਚ ਗਿਆ ਹੋ ਸਕਦਾ ਉਹ ਵੀ ਕੋਈ ਬਚ ਗਿਆ ਹੋਵੇ ਚਲੋ ਉਹ ਜ਼ਿਹਨ 'ਚ ਬਿਠਾਇਆ ਗਿਆ ਵਾਪਸ ਆਪਣਾ ਜੀ ਬਹਿਣ ਜਾਣਾ ਆਪਣੇ ਮਾਂ ਬਾਪ ਨੂੰ ਲੱਭਣਾ ਸਾਹਿਬ ਨੂੰ ਦੱਸਿਆ ਟੈਲੀਫੋਨ ਤੇ ਬੱਚਾ ਤਾਂ ਅਮਲ ਨਹੀਂ ਕਰਦਾ ਉਹਨੇ ਇਹਨੂੰ ਘਬਾ ਲਿਆ ਵਾਟਰ ਸਕੂਲ ਹੁੰਦਾ ਸੀ ਕੈਂਪ ਠੀਕ ਹੈ ਉਹ ਜਿਹੜਾ ਵੀ ਇਤਵਾਰ ਨੂੰ ਚੱਲਾਂਗੇ ਪਰਸੋਂ ਬੈਠਾ ਚੱਲਾਂਗੇ ਘਬਰਾ ਤੇਰੇ ਕੋ ਵਾਰਸ ਮਿਲ ਗਏ ਤੁਸੀਂ ਹਵਾਲੇ ਕਰ ਦਿਓ ਤੇ ਸਾਰੇ ਦੇ ਇਤਵਾਰ ਨੂੰ ਅਸੀਂ ਜਾ ਸਕਦੇ ਠੀਕ ਹੈ ਉਹ ਨੂੰ ਲੈ ਕੇ ਜੇ ਗਾਇ ਚ ਲਿਆ ਸੀ ਘਮਾ ਖੂਕ ਲਿਆਉਂਦਾ ਜਿਹਨੂੰ ਪੁੱਛਿਓ ਕਹਿੰਦੀ ਉਹ ਬੈਲਟ ਕੁਬਰੀ ਜਾਂ ਹੈ ਬਲਤਾਨ ਤੇ ਜਾਂ ਫੈਸਲਾਬਾਦ ਇੱਥੇ ਹੈ ਜਿਹੜੇ ਬਹਾਦਰਾਂ ਦੇ ਕੈਂਪ ਨਿਕਲ ਗਏ ਲੋਕ ਇੱਥੋਂ ਜਿਹੜੇ ਫਿਰੋਜ਼ਪੁਰ ਦੇ ਲੋਕ ਨੇ ਫਿਰੋਜ਼ਪੁਰ ਕੇ ਆਪ ਜਿਹੜੇ ਰਸ਼ ਉੱਥੋਂ ਲੈ ਜਾਂਦਾ ਸੀ ਉਹਨਾਂ ਦਾ ਭੇਜਦੇ ਜਾਂਦੇ
अच्छा, सारे तो लाहौर नहीं ना समा सकते, बिल्कुल ठीक है। वो मेरे जेहन फिर लाहौर हो, लाहौर भी थे आपके ना मुल्तान थे बिंटकुमरी तो फैसलाबाद भी आ गया। उन आखिर जो मैंने बिठा दिता ठीक है। मियाँ मेरी छावनी तो गड्डी च अच्छा नाल कार्ड दिता हाँ ते एला तू कार्ड अब दिखा के ते फिर आ जा, तेन कितने लगना किसी को कुछ हाँ कुछ पैसे कुत्ते ने चार जोड़े कपड़िया दे हाँ वो मैंने देते दिना मेरे रब ने ऐ उकाड़ा भी लंघिया मिंट कुमरी भी लंघिया। मैं पहलो तुहाडे जे किसे कहा भी तू पुत्र पहलो मुल्तान देख लै फिर वापसी ते देख ली फिर लैलपुर चला जा। ठीक है। तो मैं मुल्तान वास्ते चीचा बदरी गुजर गया हाँ अगे है कि स्टेशन कसोवाल। कसोवाल हाँ जी जी बिल्कुल है। कसोवाल उदो हैंडपंप होंगे पानी की हाँ जी नलका से आप कहने पंजाबी च जी नलका होंदा सी। हाँ वो लगाया तो पानी प्यास लगती 9-10 का टाइम तुसी उतर गए रेल तो? उधर तो रेल के तो पानी पीने वास्ते अच्छा भी पानी पीना नलका लगा ही फर्क भी जब तो खड़ोती खड़ोती रहती कई टाइम टूम ना खुले उस साल तो पता खुले ही लगा। टाइम होंदे सन। हाँ वो मैं वो पानी के नलका खूब गेड़ा हाँ पानी भी ठंडा निकला मैं वो छड़िया तो अगे एक मर्द औरत समान बनने लगे पानी खाडे तो बाहर चला गया जो छड़िया हाँ वो बीबी कहती ओए काका इसका गेट नलका तो नजर नहीं आता कपड़े खराब होते देख के कहने लगी ओए ते जमाल दी दा पुत्र है आपदे खामद नू अच्छा उस पहचान लिया मैनू उन्हें चलो मैं चला गया वाहवा दूर चढ़न वास्ते हाँ मैं तो पानी पीता के निकल गया। हाँ उन्होंने कहती भी तो जमाल दीन का पुत्र कहते शहीद हो गया पीछे पुत्र साहिवाल रोंदे सी सा पुत्र है मैं इशारा से छोटा सी छोटी भैन ठीक। बाकी पांच भाई बड़े से अच्छा उन्हें कहा भी महाजन नजर आता है कपड़े कुपड़े सारा कुछ ठीक ठाक है क्योंकि उधर रोटी तो लोगों मिलती नहीं सी हकीकत आता सी कपड़ा नहीं सी मिलता रहस नहीं सी सही हाँ महाजरा बड़ी बुरी हालत सी। बहुत बुरी। उन्हें कहा भी महाजन नजर आता है उन्हें कहा तू वाज मारे ना शकी है उन्हें आवाज मारी मेरे पैरों में मिट्टी डुबी मैंने कौन आवाज मार रहा मैं दौड़ के चला गया बीबी कोल मैं बीबी मेरा नाम उमेश क्यों खैरी किदा पुत्र है मैं जमाल दीन का अम्मी का नाम की मैं सूबा की वे तू मैं नहीं पछाड़िया मैं तो तेन खंडाती रही एडा पोटा है हूँ कितने फिर मैं लभदा आ जा कुछ अच्छा मैं कहा माँ बाप लभदा उन्हें क्या आ जा हाँ वे मैं समा के मेरा समान है वो बंदा गया नाल थैला जो फाड़ लै गया उन्हें उतो चले रात 9-10 बजे चले तो अच्छा ऐश वेले से पिंड पहुंचे जिस घड़िया सवार गया उन्होंने कच्चे रस्ते तुसी पहुंच गए 56। ना नहीं हाँ उची कसवाल उन्हें जिते रहा सी वो अपने नाल लै गए मेरे तो फिलहाल आप दे नाल रह गए। अपने नाल ही लै गए उन्होंने ठीक दस्सी ठीक पता है सी ठीक है। वो मैंने चक याद है जब तक 9 चक हाँ 9 चक है 9-15L। 15 के 14 ये नहीं मतलब 9 चक है अच्छा जी उत्थे साढ़े काफी 9-14L होना है। लोग ठीक है। वो ना वो मेरे शहर के बड़े लोग कई ज्यादा नाम याद हो गए किसी का नहीं शक्लां तो मैं जाना भी तो साढ़े पिंड देवा साढ़े पिंड वो अच्छा फिर राती जो मेरा पता लगा कई जो साधु जानने वाले से वो कट्ठे हो गए उस घर च हाँ उन्होंने फिर स्टोरी सुननी शुरू कर दी जब तुम सुनते हो हाँ उन्होंने सुनाया उन्होंने कहा यार वो मिंटू पर ही बैठे ने ठीक ठाक कैंप च मौली में उधर ठीक दे नाल ने अच्छा मशहूर सी हकीम सी ठीक है। उन्होंने नाल तेरे वाल साहब वालदा भी तेरी जिंदा ही आ हाँ लो जी सुबह उन्होंने मैनू लिया चीचा बदली हाँ पुलिस वाले ने एक नाल गल की थी कोई वाकफ सी ठीक है। जड़ा जानने वाला सी हाँ उन्हें कहा यार उस मिंटू पर तो उत्थे सीआई स्टाफ च एक बूटा बूटा हैगा गुजर हाँ मैं ओदे कोले नु छड़ दिया तुसीं जाओ ठीक है। वो जड़े मैनू लैके आए वो पुलिस वाले मैंने चुकया हाँ इतने लिया मिंट कुमरी सी आई स्टाफ के सामने हाँ वो बिला हुए काका तू मैं दस्या उन्होंने कहता यार वो तो नूर शाह थाना है हाँ वो तो नूर शाह चले गए नहीं अच्छा बहरहाल तेरे पहुँचा दिने हाँ उन्होंने बस से मैंने पाया ड्राइवर ने कहा भी उत्थे यार एक नाम मिर्जा मिर्जा नाम है राणा राजा से इधर का हाँ तो रहा से साढ़े उत्थे हिंदुस्तान च पुलिस च ठीक है। उन्हें कहा भी उत्थे ही वो तेन मिलेगा वो बीवी बच्चे भी इतने ही है
अच्छा रहायश ओहदे नाल ही होगा रखी है, उन्होंने सैटल है हुए सी लोग। ठीक है। वो जो कच्चे रस्ते सी शाम को वाला ना सर्क का टाइम मुझे तो सुबह तो लंबाया, वो चलते चलते 15-20 मील उत्थों सफर है अच्छा साहिवाल नूर शाह, हाँ तो वो मैं आया तो वो रैफल लै खड़ा जी अगे गेट दे, वो जरा थाना वो थाने के सामने ड्राइवर ने लाना सुन, हाँ मैं सीधा उधर मैं दूरों पहचान लिया, मैं कहता भाई बिरदा खान खड़ा है वो पुलिस वाला जेड़ा। पुलिस वाला, और हाँ कहता सलाम वालेकुम, वो काका तू किधर है, हाँ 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 मैं कहा भाई मैं तो लभ दा पूरा भाई साध कर रहा हूँ अबे रहा, हाँ उन्हें नाल लेके के यार रख पड़े हाँ मैं आऊंगा, मैंने लिया कलावे च लाया घर, हाँ वो एक एडा बेटा हो एक एडी एक बेटी हो, हाँ वो घरे जा भी रही, ये भाई सादक का भरा है हाँ छोटा, भाई हाँ सादक बड़ा मशहूर समाज ठीक ठीक पढ़िया लिखा भी सी, हाँ उन्हें कहा भी ये भाई है अल्लाह बीबी नू जन्नत जगह देवे, हाँ एडे कोडे दे कपड़े लावे मैं लावा ना, उन्हें हाँ कहा पुत्र है भी तो तेरे नाल दे वेखा, अच्छा उन्हें मैनू गर्म पानी करके गुसल दिता नहाया खूब, अच्छा फिर मेरे कपड़े हुए जड़े काट के दूसरे पाए, दूसरे मेरे कपड़े पाते, तो शाम को आ गया ड्यूटी, वो छट के चला गया, फिर आया उन्हें कहा भी मैं छुट्टी लाया, तो मैं सुनया भी चप 56.6 तो अगे है 56-47 उत्थे है मौली नो उधर फिर ते तेरा भी, अच्छा ते मैं उन्होंने नाल लैके आऊ साइकिल ते, रस्ता नहीं सी कच्चा रस्ता है, ते तू नहीं जा, मैं कहा भाई मैं तेरे नाल दौड़ता जाऊं मैं तेरे नाल चलूंगा, हाँ वो गल कर जिद कीती हो जिथों तक साइकिल चलिया उथों तक उन्होंने पाए रखा, जिथों ना चलिया भी नहीं चलता वो तो टुरना शुरू करता, तुरना शुरू करता। इस तो पहले कि आप तो पिंड पहुंचिए, हाँ साढ़े वेखण वालों तो सानू ये दसो भी किन्ना चिर गुजर चुका सी तुहाड़ी उत्थों पिंड चलिया नू अपनी माँ तो विछड़िया नू, को 2-4 महीने हो चुके सन। ज्यादा हो 5-6 महीने हो गए, 3-4 महीने तो मैं रहा पढ़ता रहा, 3-4 महीने अस्पताल च रहा, यानी कोई साल दे लागे तागे अरसा, लगभग सी लोकी सेटल सी, और तुहाड़े माँ प्यो नू पूरा यकीन सी कि वो बच्चा शहीद साडा हो गया, शहीद हो गया। हाँ आओ हुण तुहाड़े पिंड नू चलिए। हाँ जी अच्छा उतो असी जो चलते आए 65 च, हाँ 65 तो अगे वो मुगलिया एक पुली बजती उ भट्ठा है ठीक है उतो है विच दी रस्ता च डंडी जी, हाँ उस तो चले साइकिल ना चले वो हाँ पैदल चलते गए, मैं फिर थक गया तो सही दसा, हाँ वो अगे चला गया वाहवा चले 100 गज 150 गज मेरे को अगे, मैं ओहदे पिछे पिछे टुरदा गया, अगे मेरा वो भाई सादे की कपड़े और पट्ठे ले जावे बाज नू पाण वास्ते, अच्छा पहाड़ा पाना बाज नू चोंदे जदों, तो हाँ वो मेरे वाले का कद तुहाडे तो भी ज्यादा सी, ठीक है, बहुत यानी 6 फुट तो भी तकरीबन बहुत जवान सी, सिरकड़ में बहुत सी। जवान सन, 5वीं 6वीं जगह पे हाँ, हाँ अजे भी मैं 50 कहवा किसे मारा तो ठीक है अपने जेल चे है, वाह जी वाह। हाँ? अच्छा वो जो देखा उतो दी दीवार दे बार बार घर हो गए साडा, अच्छा देखा बाबे पुलिस वाला है ते भाई सादक नु आवाज मारी पट्ठे छड़ के ते गल लग गया है, तो पीछे दौड़ गया है, उन्होंने कहला यार तोहफा लिया तेरे वास्ते, मिर्जा खान कहता है हाँ कोई की उन्हें कहा तेरे भाई नू लैके आया मैं छोटे नू, वो कहता यार वो कितने तो साल हो गया वो शहीद हो गया बेचारा, उन्हें कह दिया ओ देख पीछे आना देखते सी वो डंडी से मैं आवा वो उधरों भाई नस पे उधरों मैं देखना बचाना पे, उन्हें चल मेरे वालद देखा जेडे आम लोग से उन्हें देखा भाजपा तो लोग बार बार ही, हाँ उन्हें कहा भी पुलिस वाला आया तो सादक नसया जाता यार की गल होगी खैर होवे सी मेरे हाँ आया नसया तो मेरी तरफ ना, उन्हें समझे क्यों नसया जा पिछे खरे पुलिस वाले डर के नसया जाता है, अच्छा जो मैं देखा मैं ओदी तरफ नसया चुक लिया, बोला चल मेरे वाले साहब मेरे पहुंच गए, हाँ वही मिर्जा खान उन्हें कहा यार मैं मोहम्मद शफी लैके आया, वो हाँ पूरी बस्ती बाहर आ गई देखने वास्ते, अच्छा आया भाई बच्चा सी जमालदीन दा जड़े रोंदे सी अच्छा एदे वास्ते रोंदे रहंदे सी, फिर हाँ वालदा मेरे तो भरा भी शहीद हो गया कोई मामे चु नहीं आया, वालदा मेरी इस तरह जिम्मे दिमागे होंगे इस तरह हो गई, फिर मैनू भी एक ना लू क्या बात है, कदी मेनू भाई नाल पाता सी कदी मेरी मां पाती सी कदी मेरा बाप पाता सी, इस तरह मेरी जिंदगी खिच दिन गुजरी, तनु जिसले वालदा ने आके दौड़ के
ਉਹ ਮੰਜ਼ਿਲ ਇੱਕ ਵੱਖਰਾ ਹੈ, ਉਹ ਅਲੱਗ ਇੱਕ ਮੰਜ਼ਿਲ ਹੈ। ਫਿਰ ਉਹ ਵਾਲਦਾ ਦਾ ਹੱਥ ਵਡਾਉਣਾ, ਨੱਪਣਾ ਘੁੱਟਣਾ, ਅੱਜ ਇਸ ਮੰਜ਼ਿਲ ਤੇ ਮੈਂ ਸਿਰਫ ਵਾਲਦਾ ਦੀ ਵਜ੍ਹਾ ਨੱਪਣਾ। ਫਿਰ ਤੁਹਾਡਾ ਵਿਸਾ ਨਹੀਂ ਖਾਂਦੀ ਹੋਣੀ? ਨਾ ਨਾ, ਜ਼ਰਾ ਵੀ ਨਹੀਂ। ਹਰ ਵੇਲੇ ਤੁਹਾਨੂੰ ਆਪਣੀ ਅੱਖਾਂ ਦੇ ਸਾਹਮਣੇ ਰੱਖਦੀ ਹੋਣੀ? ਜੇ ਮੈਂ ਪੜ੍ਹਨ ਜਾਣਾ ਤਾਂ ਕਹਿਣਾ ਮੈਂ ਨਹਿਰ ਤੇ ਆਵੇ ਨਾ ਤੁਹਾਡੇ ਤੇ ਉੱਚੀ ਨਾਲ, ਮੇਰੀ ਆਵਾਜ਼ ਬਹੁਤ ਭਾਰੀ ਮੇਰੀ ਵਾਲਦਾ ਦੀ ਦੇਵੇ ਸੀ। ਹਾਂ, ਉਹਨੇ ਕਿਹਾ ਵੀ ਪੁੱਤ ਉੱਥੇ ਆ ਕੇ ਉੱਚੀ ਬੋਲਿਆ ਕਰ, ਬੱਚਿਆਂ ਨਾਲ ਮੈਂ ਤਾਕਤ ਤਾਂ ਮੈਂ ਉੱਥੇ ਰੱਖਾਂ ਤੇ ਖਾਣਾ ਪਕਾ ਦਾ, ਗਰਮ ਖਾਣਾ ਪਾਵਾਂ ਜੀ। ਹਾਂ, ਜੇ ਮੈਨੂੰ ਜ਼ਰਾ ਅਕਦੀ ਤਾਕਤ, ਕਹਿਣਾ ਪੁੱਤ ਮਰ ਕੇ ਸਿੱਧਾ ਹੋਇਆ, ਵੇਖਾਂ ਖਾਜ਼ਾਨਾ ਹੋ ਗਿਆ, ਉੱਠ ਚੱਲ ਮਸਜਿਦ ਚ। ਮੈਨੂੰ ਮਸਜਿਦ ਭੇਜਣਾ ਆਉਣਾ, ਰੋਟੀ ਪੱਕੀ ਹੋਣੀ, ਖਾਣੀ ਪੁੱਤ ਜਾ ਸਕੂਲੇ ਕੋਲ। ਦੋ ਭਰਾਵਾਂ ਮੇਰਿਆਂ ਨੇ ਅੱਲਾ ਵਾਹ ਜਾਂਦ ਮੇਰੇ ਛਾਲਾ ਕਿਉਂ ਨਹੀਂ ਦੇਖਿਆ, ਮੈਨੂੰ ਹੱਥ ਨਹੀਂ ਲਾਣ ਦਿੱਤਾ ਕਿਸੇ ਕੰਮ, ਜ਼ਿੰਮੇਦਾਰਾ ਸੀ ਸਾਡਾ। ਹਾਂ, ਉਹਨੇ ਕਿਹਾ ਯਾਰ ਤੇਰਾ ਕੰਮ ਸਿਰਫ ਪੜ੍ਹਨਾ, ਤੂੰ ਪੜ੍ਹ ਬਸ ਛੱਡ ਦੇ। ਹਾਂ, ਹੁਣ ਪੜ੍ਹ ਤੇ ਮੈਂ ਜਦੋਂ ਜਿਵੇਂ ਮੈਨੂੰ ਪੇੜਾ ਖਵਾਉਣਾ ਮੈਂ ਮੱਖਣ ਦਾ ਮਾਲੇ ਆੜ ਕੇ ਰਿੜਕਦੇ ਸੀ ਅੱਖਾਂ ਨਾਲ। ਮਾਂ ਕਮਜ਼ੋਰੀ ਸੀ, ਭੈਣ ਮੇਰੀ ਛੋਟੀ ਸੀ। ਠੀਕ ਹੈ, ਉਹ ਫਿਰ ਮੈਂ ਆ ਕੇ ਹੱਥ ਵਡਾਉਣਾ ਅੰਮੀ ਦਾ। ਠੀਕ ਹੈ, ਵਡਾ ਕੇ ਜਦੋਂ ਹੋਣਾ ਪੇੜਾ ਤੋੜਨਾ, ਮੂੰਹ ਚ ਪਾ ਦੇਣਾ, ਖੜ ਖੜ ਕੇ ਮੂੰਹ ਪਾ ਦੇਣਾ, ਖੜ ਖੜ। ਐਸੀ ਜਾਗ ਲੱਗੀ ਮਾਂ ਦੀ। ਹਾਂ, ਅੱਜ ਵੀ ਇਹ ਬੱਚੇ ਨੂੰ ਮੈਨੂੰ ਪਤਾ ਕਿ ਮੈਂ ਫੌਜ 'ਚ ਰਹਿੰਦਿਆਂ ਵੀ ਇੰਨੀ ਜ਼ਿੰਦਗੀ ਗੁਜ਼ਾਰ ਲਈ, ਮੈਂ ਨੀਂਦ ਨਹੀਂ ਕਰਦਾ। ਮੈਨੂੰ ਉਹ ਆਵਾਜ਼ਾਂ ਬੱਚਿਆਂ ਦੀਆਂ ਯਾਦ ਨੇ ਜਿਹੜੀਆਂ ਹਿੰਦੁਸਤਾਨ 'ਚ ਸੁਣ ਕੇ ਆਇਆ। ਇਹ ਤਾਂ ਬਾਹਰ ਦੇ ਜ਼ਖਮ, ਅੰਦਰ ਦੇ ਜ਼ਖਮ ਮੇਰੇ ਕੋਲ ਬਹੁਤ ਹੈ। ਮੈਂ ਰੋਣਾ, ਇਹਨੂੰ ਪਤਾ ਮੈਨੂੰ ਸਾਰੇ ਰੋਕਦੇ ਵੀ ਕਿਉਂ। ਮੈਂ ਕਿਹਾ ਯਾਰ ਮੇਰਾ ਕਿਸੇ ਦਾ ਦਰਦ ਨਹੀਂ, ਮੇਰੇ ਕੋਲ ਬਰਦਾਸ਼ਤ ਨਹੀਂ ਹੁੰਦਾ। ਉਹ ਕੁੜੀ ਜਿਹਨੂੰ ਉਹ ਚੁੱਕ ਕੇ ਲੈ ਗਿਆ ਸੀ, ਉਹਦੀ ਮਾਂ ਨੂੰ ਕਤਲ ਕਰਕੇ ਉਹਨੂੰ ਧਰੂ ਕੇ ਲੈ ਗਏ, ਉਸ ਤੋਂ ਹਜ਼ਾਰਾਂ ਪਿੱਛੇ ਚੁੱਕ ਗਿਆ ਨਾ, ਉਹ ਤਾਂ ਖਿੱਚ ਕੇ ਮੇਰੇ ਸਾਹਮਣੇ ਗਈ ਆ ਨਾ, ਤੇ ਜਿਹੜੀਆਂ ਕਾਫਲੇ ਚੋਂ ਲੈ ਗਏ। ਅਸੀਂ ਅੱਜ ਮੁਸਲਮਾਨ ਦੀ ਗੱਲ ਕਰ ਰਹੇ, ਬੜੇ ਮੁਸਲਮਾਨ। ਹੁਣ ਫਲਸਤੀਨ 'ਚ ਕੀ ਹੁੰਦਾ? ਸੱਚੋ ਨਾ, ਇਹ ਗੱਲ ਹੈ। ਅੱਛਾ, ਉਸ ਤੋਂ ਬਾਅਦ? ਉਸ ਤੋਂ ਬਾਅਦ ਮੈਂ ਸਕੂਲ ਪੜ੍ਹ ਜਾਣਾ, ਆ ਕੇ ਖਾਣਾ ਖਾਣਾ। ਉਹ ਸਕੂਲ 'ਚ ਕਿਸੇ ਜਨਾਬ, ਆ ਮੇਰੇ ਦੇਖ ਲਓ ਮੇਰੇ ਅੰਗੂਠੇ ਟੁੱਟੇ ਹੈ ਨਾ, ਮੈਂ ਕੁਸ਼ਤੀ ਵੀ ਕਰਦਾ ਸੀ ਤੇ ਰੱਸੇ ਦੇ ਵਿੱਚ ਵੀ ਮੇਰੇ ਕੋਲ ਸੰਦ ਸੀ, ਕੌਡੀ ਦੀ ਵੀ ਸੰਦ ਸੀ। ਅੱਛਾ, ਆ ਜਿਹੜੇ ਸਕੂਲਾਂ 'ਚ? ਠੀਕ ਠੀਕ। ਆ ਹੁਣ ਤੇ ਦੁਆਨੇ ਵੀ ਨਹੀਂ ਮੈਂ, ਉਹ ਇੱਕ ਥਾਣੇ ਦਾ ਰਿਟਾਇਰ ਹੋਇਆ ਸੀ, ਉਹ ਆਇਆ ਉਹਦਾ ਭਾਣ ਜਾ ਸੀ ਪੜ੍ਹਦਾ ਸਕੂਲੇ। ਠੀਕ, ਮੇਰੇ ਕੋਲ ਬਈ ਯਾਰ ਤੂੰ ਤਾਂ ਭਲਵਾਨਾ ਭਰਤੀ ਹੋ ਸਕਦਾ। ਅੱਛਾ, ਤੇ ਠੀਕ ਠਾਕ ਪਾਰਟੀ? ਹਾਂ, ਇੱਕ ਵੀ ਤਾਂ ਪਤਾ ਨਹੀਂ, ਇੰਨੀ ਮੈਂ ਵਰਜ਼ਿਸ਼ ਕਰਦਾ ਰਿਹਾ ਜੀ, ਇੰਤਹਾ ਨਹੀਂ ਰਹੀ। ਠੀਕ, ਖਾਣਾ ਵੀ ਤੇ ਵਰਜ਼ਿਸ਼ ਵੀ ਕਰ, ਪੂਰੀ ਬਾਡੀ ਤੁਸੀਂ ਬਿਲਡਿੰਗ ਕੀਤੀ। ਮੈਂ ਬਿਲਡਿੰਗ, ਮੇਰੇ ਕਿਤੇ ਤੁਸੀਂ ਫੋਟੋ ਦੇਖੋ ਤੇ ਹੈਰਾਨ ਹੋ ਜਾਓ, ਪਛਾਣ ਹੀ ਨਹੀਂ ਸਕਦੇ। ਮੇਰੇ ਦਿਲ ਚ ਜਦੋਂ ਮੇਰੇ ਕੰਨ ਚ ਗੱਲ ਪਾਤੀ ਵੀ ਤੂੰ ਪੱਤੀ ਹੋ ਸਕਦਾ, ਫਿਰ ਮੈਨੂੰ ਚੈਨ ਨਹੀਂ ਆਇਆ। ਬਾਡੀ ਬਿਲਡਰ ਫਿਰ ਬੇਚੈਨ ਹੋ ਗਿਆ? ਬੇਚੈਨ ਕੀ ਹੋ ਗਿਆ, ਮੈਂ ਤਾਂ ਕਿਹਾ ਜੀ ਮੈਂ ਪੱਤੀ ਹੋ, ਅੰਮੀ ਮੇਰੀ ਕਿਹਾ ਪੁੱਤ ਮੈਂ ਮਰ ਜਾਂਦੀ ਨਾ ਇਹ ਕੰਮ ਕਰੀ। ਹੈਂ, ਮੈਂ ਕਹਿੰਦਾ ਨਹੀਂ, ਮੈਂ ਫੌਜ 'ਚ ਜਾਣਾ, ਮੈਂ ਸਿੱਖਾਂ ਨਾਲ ਲੜਨਾ, ਮੈਂ ਉਹਨਾਂ ਨਾਲ ਲੜਨਾ ਹੈ ਜਿਹਨਾਂ ਨੇ ਸਾਨੂੰ ਇੱਥੋਂ ਤੱਕ ਪਹੁੰਚਾਇਆ। ਉਹ ਮੇਰੇ ਉਸ ਜੋਸ਼ ਦਾ ਸੀ, ਨੌ ਬੰਦੇ ਕਹਿਣ ਲਾਹੌਰ ਸ਼ਿਮਲਾ 12 ਨੰਬਰ ਪਹਾੜੀ ਹੈ, ਉੱਥੇ ਭਰਤੀ ਵਾਸਤੇ ਸਾਰੇ ਵਾਪਿਸ ਆ ਗਏ। ਮੈਨੂੰ ਮੇਰੇ ਰੱਬ ਨੇ ਕਿਹਾ ਵੀ ਤੂੰ ਫੌਜ 'ਚ, ਮੇਰੇ ਕੁਰਾਨ ਜੀ ਦੇ ਇੱਥੇ ਪਾਇਆ ਸੀ। ਠੀਕ ਹੈ, ਉਹ ਤੇ ਮੇਰੇ ਸਾਹਿਬ ਕਹਿਣ ਲੱਗਾ, ਜਿਹਦੇ ਕੋਲੇ ਗਏ ਉਹ ਸੂਬੇਦਾਰ ਸੀ, ਆਰ ਓ ਦੇ ਨਾਲ ਸੀ, ਉਹ ਲੱਗਾ ਵੀ ਰਾਤੀ ਯਾਰ ਨਮਾਜ਼ ਕੌਣ ਪੜ੍ਹਦਾ ਸੀ ਖੜੇ ਤੇ, ਅਖਜਿਆ ਸੀ ਪੜ੍ਹਦਾ, ਮੇਰੀ ਉਮਰ ਉਹਨਾਂ ਸਾਰਿਆਂ ਨੂੰ ਛੋਟੀ ਸੀ। ਅੱਛਾ, ਜਿਹੜੇ ਨਾਲ ਅਸੀਂ ਗਏ। ਠੀਕ ਹੈ, ਤੇ ਸੁਬਾਹ ਕੁਰਾਨ ਕੌਣ ਪੜ੍ਹਦਾ ਸੀ? ਉਹਨਾਂ ਖਜਿਆ ਆਇਆ ਤੇ ਉਹਨਾਂ ਨੂੰ ਕਹਿੰਦਾ ਉਹਨੇ ਰਾਜਪੂਤ ਹੋਵੇ। ਮੈਂ ਉਹਨੂੰ ਕਹਿੰਦਾ ਪੁੱਤ ਕਿੰਨਵੀਂ ਚੋਂ ਸਕੂਲ ਛੱਡਿਆ ਜੀ? ਮੈਂ ਕਿਹਾ ਜੀ ਸੱਤਵੀਂ ਚੋਂ, ਇਮਤਿਹਾਨ ਦਿੱਤਾ ਅੱਠਵੀਂ ਚੋਂ। ਉਹ ਕਹਿੰਦਾ ਵੀ ਮੈਟਰ ਕਰਨਾ ਤੇ ਪੁੱਤ ਇੱਥੇ ਆ ਜੀ, ਤੂੰ ਜਾ ਕੇ ਪੜ੍ਹ, ਤੂੰ ਨੀ ਭਰਤੀ ਹੋਣਾ। ਅੱਛਾ, 10 ਤੋਂ ਬਾਅਦ 10 ਕਰਕੇ ਫਿਰ ਆ ਮੇਰੇ ਕੋਲ। ਠੀਕ ਹੈ, ਤਲੀਮ ਪੂਰੀ ਕਰ। ਮੈਂ ਕਿਹਾ ਠੀਕ ਹੈ। ਉਹਨਾਂ ਨੂੰ ਰਾਜ ਪਾ ਲਿਆ ਜਦੋਂ, ਤੇ ਮੈਂ ਕਿਹਾ ਜੀ ਮੈਂ ਇੱਥੇ ਇਕੱਲਾ ਕੀ ਕਰਾਂਗਾ, ਮੈਂ ਦੇਖਾਂ ਭਰਤੀ ਕਿਵੇਂ ਹੁੰਦੇ ਨੇ। ਉੱਥੇ ਗਿਆ, ਕੁਰਾਨ ਜੀ ਦੇ ਉੱਤੇ ਬੰਨ ਦਿੱਤਾ ਦਰਖਤ ਦੀ ਟਾਹਣੀ ਨਾਲ, ਛੋਟੇ ਛੋਟੇ ਆਪ ਮੈਂ ਪਿੱਛੇ ਖੜਿਆ, ਕੱਪੜੇ ਲਾਏ ਨੀ ਸੀ,
ਉਹ ਕਰਨਲ ਸਾਹਿਬ ਆਇਆ ਕਹਿਣ ਲੱਗੇ ਹੁਣ ਸੂਬੇਦਾਰ ਸਾਹਿਬ ਬੋਲੇ ਨੇ ਉਹਨਾਂ ਕਹਾ ਜਵਾਨ ਤੂੰ ਨਹੀਂ ਉਹਨੇ ਭਰਤੀ ਅੱਛਾ ਹਾਂ ਤੂੰ ਨਹੀਂ ਉਹਨਾਂ ਭਰਤੀ ਮੈਂ ਕਿਹਾ ਜੇ ਹੋਣਾ ਉਸ ਵਕਤ ਮੈਂ ਜ਼ਿਹਨ ਚ ਰੱਖਾਂ ਵੀ ਨਹੀਂ ਹੋਣਾ ਤੇ ਚੰਗਾ ਸੀ ਕਹਾ ਜੇ ਹੋਣਾ ਉਹ ਆ ਜਾ ਉਹ ਚਲਾ ਜਾ ਕੱਪੜੇ ਲਾ ਦੇ ਉੱਥੇ ਗਿਆ ਹੁਣ ਫੀਤਾ ਖਿੱਚ ਕੇ 3 ਫੁੱਟ ਦੀ ਬਜਾਏ ਉਹ 3 ਇੰਚ ਦੀ ਬਜਾਏ 5 ਚਲਾ ਜਾਏ ਗੱਲ ਹੋਈ ਨਾ ਬਾਡੀ ਤੁਹਾਡੀ ਛਾਤੀ ਇੰਨੀ ਚੌੜੀ ਉਹ ਜਿਹੜਾ ਸਾਹ ਖਿੱਚ ਕੇ ਤੇ ਸਾਹ ਤੋਂ ਬਿਨਾ ਬਾਡੀ ਰਿਕਾਰਡ ਕਰਦੇ 3 ਇੰਚ ਮੈਂ ਲੈ ਜਾਂਦਾ ਸੀ ਵਾਹ 3 ਇੰਚ ਪੂਰੀ ਵਾਹ ਜੀ ਵਾਹ ਉਹਨੇ ਕਿਹਾ ਐਸਰਾ ਚਾਹੀਦਾ ਅੱਛਾ ਜੀ ਉਹਨੇ ਆਖਿਆ ਤੁਹਾਡੀ ਛਾਤੀ 3 ਇੰਚ ਤੁਸੀਂ ਫੁਲਾ ਦਿੱਤੀ ਜਿਲੇ ਸਾਹ ਅੰਦਰ ਖਿੱਚਿਆ ਪਰਤੀ ਹੋ ਗਿਆ ਜਿਸ ਉਮਰ ਦੇਖੀ ਸਕੂਲਾਂ ਯਾਦ ਉਮਰ ਥੋੜੀ ਲਿਖਦੇ ਸੀ ਹਾਂਜੀ ਜੱਗੀ ਵਜਾ ਤੂੰ ਦੇਖਾ ਸਰਟੀਫਿਕੇਟ 13 ਤਾਰੀਖ ਨੂੰ ਮੈਂ ਭਰਤੀ ਹੋਇਆ ਤੇ ਬਾਰਿਸ਼ ਪੈ ਗਈ ਅੱਛਾ ਉਹਨਾਂ ਕਿਹਾ ਵੀ ਚਲੇ ਜਾਓ ਘਰਾਂ ਚ ਤੇ ਕੱਲ ਨੂੰ ਆ ਜੇ ਉਹ 8 ਦੇ 8 ਤੇ ਗਏ ਬਹਿ ਕੇ ਆਪਣੇ ਘਰ ਮੇਰਾ ਇੱਕ ਪਟਵਾਰੀ ਦਾ ਲੜਕਾ ਸੀ ਉਹ ਮੇਰੇ ਨਾਲ ਭਰਤੀ ਹੋਇਆ 14 ਪੜ੍ਹਦਾ ਉਹਦਾ ਵਾਲਾ ਦਾਗ ਉਹਨੇ ਕਿਹਾ ਬਈ ਨਹੀਂ ਮੈਂ ਤੇ ਫੌਜ ਚ ਜੇ ਨਹੀਂ ਕਰਾਂ ਮੈਂ ਤੇ ਪੜ੍ਹਾਉਣਾ ਉਹ ਮੈਨੂੰ ਉਹਨੂੰ ਪਹਿਚਾਣ ਕਹਿੰਦਾ ਉਹ ਭਲਵਾਨਾ ਤੂੰ ਕਿੱਧਰ ਹੈ ਮੈਂ ਕਿਹਾ ਮੈਂ ਭਰਤੀ ਹੋ ਗਿਆ ਚੱਲ ਫਿਰ ਰਾਤ ਮੇਰੇ ਕੋਲ ਸੁਭਾ ਜੀ ਅੱਛਾ ਰਾਤ ਉਹਨਾਂ ਕੋਲੇ ਸੁਭਾ ਆਇਆ ਤੂੰ ਕਾਗਜ਼ ਬਣਾ ਜਿਸ ਸਰਟੀਫਿਕੇਟ ਵਿਖਾਇਆ ਤੂੰ 16 ਸਾਲ ਉਮਰ ਇੱਥੇ ਰੱਖ ਉਹਨਾਂ ਕਿਹਾ ਵੀ ਇਹ ਤੇ ਨਹੀਂ ਜਾ ਸਕਦਾ ਕਰਨ ਸਾਹਿਬ ਕਿਹਾ ਵੀ ਇਹਨੂੰ ਬੋਇਸ ਭੇਜ ਅੱਛਾ ਉਦੋਂ ਬੋਇਸ ਸਕੂਲ ਹੁੰਦੇ ਸਨ ਇੱਕ ਅਟਕ ਇੱਕ ਰਸਾਲਪੁਰ ਠੀਕ ਹੈ ਮੈਨੂੰ ਅਟਕ ਭੇਜ ਦਿੱਤਾ ਉੱਥੇ ਰਹਾਂ ਫਿਰ ਮੈਂ ਜੀ 2 ਸਾਲ ਅੱਛਾ ਪੜ੍ਹਦਾ ਵੀ ਰਿਹਾ ਤੇ ਟ੍ਰੇਨਿੰਗ ਵੀ ਕੀਤੀ ਤੇ ਬਾਕਸਿੰਗ ਚੋਲਾ ਚੋੜਿਆ ਵਾਹ ਲੋਕਾਂ ਦੇ ਬੂਥੇ ਤੋੜੇ ਆਪਦੇ ਅੰਗੂਠੇ ਤੋੜੇ ਹਾਂ ਅੱਛਾ ਉਸ ਤੋਂ ਬਾਅਦ ਅੱਲਾ ਕੀਤਾ ਜੀ 18 ਸਾਲ ਵਾਇਸ ਟੁੱਟ ਗਈ ਉਮਰ ਪੂਰੀ ਹੋ ਗਈ ਠੀਕ ਹੈ ਉਹਨਾਂ ਕਹਿੰਦੇ ਜਿਨ੍ਹਾਂ ਦੀ ਉਮਰ ਪੂਰੀ ਹੈ ਉਹਨਾਂ ਨੂੰ ਦੂਸਰੀਆਂ ਯੂਨਿਟਾਂ 'ਚ ਭੇਜ ਦਿਓ ਅੱਛਾ ਮੈਨੂੰ ਫਿਰ ਦੁਬਾਰਾ ਟੈਸਟ ਹੋਏ ਹੁਣ ਤੋਂ ਬਾਅਦ ਮੈਨੂੰ ਕੁਹਾਟ ਭੇਜ ਦਿੱਤਾ ਇਸ ਤਰ੍ਹਾਂ ਤੁਸੀਂ ਪਿੰਡ ਆ ਕੇ ਮਿਲਦੇ ਰਹੇ ਅੱਧੀ ਵਾਰ ਹਾਂ ਹੁੰਦਾ ਰਿਹਾ ਠੀਕ ਹੈ ਠੀਕ ਵੱਖਰੀ ਬਾਤ ਸੀ ਠੀਕ ਹੈ ਹਾਂਜੀ ਇੱਥੇ ਕੁਹਾਟ ਭੇਜਦੇ ਸੀ ਨਲਕੋਟ 'ਚ ਉੱਥੇ ਟੈਸਟ ਹੋਏ ਫਿਰ ਆ ਕੇ ਦੁਬਾਰਾ ਟੈਸਟ ਹੋਏ ਰੇਲੀ ਟੈਸਟ ਵੀ ਹੁੰਦੇ ਉਹਨਾਂ ਮੈਨੂੰ ਜਨਾਬ ਵਾਇਰਮੈਂਟ ਟ੍ਰੀਟਮੈਂਟ ਮਿਲ ਗਿਆ ਤਾਲੀਮ ਥੋੜੀ ਹੋਣ ਦੀ ਵਜ੍ਹਾ ਨਾਲ ਵਾਇਰਮੈਨ ਆ ਕਮਿਊਨੀਕੇਸ਼ਨ ਵਾਲਾ ਹਾਂਜੀ ਡਿਡਨਟ ਡੈ ਤਾਰਾਂ ਵਾਲਾ ਹਾਂਜੀ ਤਾਰਾਂ ਆ ਪਰਮਨੈਂਟ ਰੂਟ ਸਪੈਰਲ 4 ਜਿਹੜੀ ਚੱਲਦੀ ਹੈ ਹਾਂਜੀ ਹਾਂਜੀ ਇਹ ਸਾਰੀਆਂ ਮਤਲਬ ਮਖਸੂਸ ਜ਼ਬਾਨ ਹੁੰਦੀ ਹੈ ਵਾਇਰਲੈਸ ਦੀ ਹਾਂ ਉਹਦੇ ਵਿੱਚ ਅਸੀਂ ਉਹ 2 ਮਹੀਨੇ ਫਿਰ ਟ੍ਰੇਨਿੰਗ ਕੀਤੀ ਅੱਛਾ ਜੀ ਉੱਥੇ ਟ੍ਰੇਨਿੰਗ ਕਰਨ ਵਾਲੇ ਲੀਡਰ ਰਹੇ ਉਹਨਾਂ ਦੇ ਵਾਹ ਕਹਿੰਦੇ ਲੀਡਰ ਸਭ ਸਿੱਖੇ ਸਿਖਾਏ ਪਿੱਛੋਂ ਆਏ ਬੰਗਾਲ ਭੇਜਤਾ 3 ਸਾਲ ਮੈਂ ਬੰਗਾਲ ਰਿਹਾ ਮਾਸ਼ਾਅੱਲਾ ਲੜਾਈ ਤੋਂ ਪਹਿਲੇ 1962 ਦੇ ਵਿੱਚ ਮੈਂ ਆ ਗਿਆ ਲਾਹੌਰ ਅੱਛਾ ਇੱਥੇ ਲਾਹੌਰ ਆ ਗਿਆ ਮਾਸ਼ਾਅੱਲਾ ਠੀਕ ਫਿਰ ਮੈਨੂੰ ਅਮਰੀਕਾ ਯਾਦ ਆ ਗਿਆ ਜਿੱਥੇ ਮੈਂ ਛੋਟਾ ਰਹਿ ਕੇ ਗਿਆ ਤਿਆਰ ਬਲਾਤ ਮੈਂ ਰਹਿ ਗਿਆ ਅੱਲਾ ਦਾ ਫਰਿਸ਼ਤਾ ਕਲਿੱਕ ਕੈਪਟਨ ਸਾਹਿਬ ਉਹ ਫਿਰ ਜੀ ਸਾਲ ਪਹਿਲਾਂ ਦੀ ਲੱਗ ਗਈ ਲੜਾਈ ਰੱਬ ਨੇ ਮੌਕਾ ਦੇ ਦਿੱਤਾ ਅੱਛਾ ਮੇਰਾ ਇਹ ਅੱਜ ਵੀ ਮਾਣ ਹੈ ਕਿ ਮੇਰੇ ਅੱਗੇ 1500 ਨਫਰੀ ਪਈ ਹੈ ਔਰ ਮੈਂ ਆਪਣੀ ਜਾਨ ਪਛਾਣ ਵਾਸਤੇ ਕਮਿਊਨੀਕੇਸ਼ਨ ਦੇਣਾ ਹਰ ਹਾਲ 'ਚ ਹਾਂ ਇੰਨੀ ਕੁ ਗੱਲ ਬਸ ਇਹ ਕਾਫੀ ਹੈ ਕਿ ਮੈਂ ਕਮਿਊਨੀਕੇਸ਼ਨ ਦੇਣਾ ਸੂਰਤ ਯਾਸਿਰ ਪੜ੍ਹਦਿਆਂ ਟੁਰ ਜਾਣਾ ਤਾਰ ਫੰਡੀ ਬਾਰਡਰ ਤੇ ਚਲੇ ਜਾਣਾ ਕੁਛ ਵੀ ਨਹੀਂ ਹੋਣਾ ਵਾਹ ਸੂਰਤ ਮੁਜ਼ੰਮਲ ਪੜ੍ਹਨੀ ਤੇ ਜਾਣਾ ਤੇ ਤੁਰੇ ਆਉਣਾ ਰਾਤ ਨੂੰ ਰਾਈਫਲ ਪਾਈ ਕੁਛ ਵੀ ਨਹੀਂ ਅੱਛਾ ਇਨਸ਼ਾ ਅੱਲਾ ਬਾ ਫਜ਼ਲ ਖੁਦਾ ਖੈਰ ਔਫੀਅਤ ਨਾਲ 65 ਦੀ ਜੰਗ ਤੁਸੀਂ ਅਗਲੇ ਮੋਰਚਿਆਂ ਤੇ ਲੜੀ ਅਗਰਾਲ ਮੋਰਚਾ ਵੈਰਨ ਦਾ ਟ੍ਰੈਪ ਨਹੀਂ ਕਿ ਬਿਲਕੁਲ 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 ਕਮਿਊਨੀਕੇਸ਼ਨ ਵੈਰ ਕਮਿਊਨੀਕੇਸ਼ਨ ਇਹ ਹੁੰਦਾ ਕਿ ਓਪੀ ਤੱਕ ਵੀ ਦੇਣਾ ਪੈਂਦਾ ਬਿਲਕੁਲ ਬਿਲਕੁਲ ਲੱਤ ਨੂੰ ਬਾਲਕ ਵੀ ਜਾਣਾ ਪੈਂਦਾ ਲੱਭੀ ਤੁਹਾਨੂੰ ਦੱਸਿਆ ਵੀ ਇਹ ਮੈਂ ਹੁਣ ਬਹਾਦਰੀ ਨਹੀਂ ਦਿਖਾਉਂਦਾ ਪਿਆ ਮੈਂ ਸਿਰਫ ਗੱਲ ਕਰਦਾ ਵੀ ਉਹਨਾਂ ਨੇ ਘੇਰੇ 'ਚ ਲੈ ਲਿਆ ਸਾਨੂੰ ਗੈਸ ਸਕੀਮ ਦੱਸੀ ਹੈ ਤੇ ਸੁਬਾਹ ਜਨਾਬ ਅਸੀਂ ਸਭ ਘੇਰੇ 'ਚ ਰਾਤ ਦੇ ਟਾਈਮ ਤੋਂ ਉੱਥੇ ਨਿਕਲਿਆ ਫੈਰਿੰਗ ਇੱਧਰੋਂ ਬਾਟਾਪੁਰੋਂ ਵੀ ਸ਼ੁਰੂ ਹੋ ਗਈ ਤੋਂ ਉੱਧਰੋਂ ਬਾਅਦ ਵੀ ਸ਼ੁਰੂ ਤੁਸੀਂ ਦਰਮਿਆਨ 'ਚ ਅਸੀਂ ਲੋਕ ਹੋਰ ਸੀ ਤੇਰੇ ਨਾਲ ਉਹ ਵੀ ਵਾਇਰਲੈਸ ਸੈੱਟ ਵਾਲੇ ਅਸੀਂ ਹੁਣ ਨਾਲ ਯੂਨਿਟ ਦੇ ਵਿੱਚ ਨਾਲ ਸੀ ਅਟੈਚਮੈਂਟ ਉੱਥੇ ਵਾਇਰਲੈਸ ਸੈੱਟ ਚਲੀ ਗਈ ਪਹਿਲਾਂ ਅਸੀਂ ਲਿਆ 5 ਦਿਨ ਅੱਛਾ ਵੀ ਸਕੀਮ ਹੈ ਤਾਂ ਉਦੋਂ ਲੱਗੇ ਜਾ ਅਟੈਕ ਹੋ ਗਿਆ ਠੀਕ ਹੈ ਉਹ ਜਨਾਬ ਸਾਰੇ ਪੁੱਲ ਪਾਲੋ ਰਾਤ ਤੇ ਇੰਨੀ ਉਹਨਾਂ ਦੀ
ਨਫਰੀ ਸੀ ਇੰਤਹਾ ਬਰਕੀ ਅਜ਼ੀਜ਼ ਸ਼ਹੀਦ ਹੋਇਆ ਹਾਂ ਬਰਕੀ ਕਿਹਾ ਪਹਿਲੋਂ ਰਾਤ ਨੂੰ ਫਿਰ ਸੁਬਹਾ ਇਹ ਕਿਹਾ ਵੀ ਆਪਾਂ ਬਾਹਰ ਚੱਲਣਾ ਵਾਗੇ ਠੀਕ ਹੈ ਇਹ ਕਿਸੇ ਹੋਰ ਯੂਨਿਟ ਦੀ ਜਗ੍ਹਾ ਮਿਲ ਗਈ ਉੱਥੋਂ ਜਨਾਬ ਉੱਥੇ ਅਸੀਂ ਘੇਰੇ 'ਚ ਆ ਗਏ ਉੱਥੋਂ ਨਿਕਲਿਆ ਦੇ ਭੈਣੇ ਬ੍ਰਿਜ ਇੱਕ ਜਗ੍ਹਾ ਕਿਉਂਕਿ ਮੈਂ ਸਨ ਰੱਡ ਕੱਛ ਐਮਰਜੈਂਸੀ 'ਚ ਵੀ ਇੱਥੇ ਰਹਿ ਕੇ ਹਾਂ ਸਾਲ ਠੀਕ ਹੈ ਸਾਰੀ ਜਗ੍ਹਾ ਮੈਂ ਜਾਣਦਾ ਸੀ ਉੱਥੋਂ ਜਾ ਨਿਕਲੇ ਤੇ ਉਹਨਾਂ ਸਾਨੂੰ ਕੁਲੈਕਟ ਕੀਤਾ ਯੂਨਿਟ ਵਾਲਿਆਂ ਨੇ ਠੀਕ ਹੈ ਟੈਲੀਫੋਨ ਕਰਕੇ ਯੂਨਿਟ ਵਾਲਿਆਂ ਨੇ ਤੁਹਾਡੇ ਦੋ ਬੰਦੇ ਨੇ ਤੇ ਪਹੁੰਚ ਗਏ ਸਾਰੇ ਬਸ ਫਿਰ ਬੜੀ ਪੂਰੀ ਜੰਗ ਜਿਹੜੀ ਨਾ ਲੜੀ ਔਰ ਮੈਂ ਅੱਜ ਵੀ ਤੁਹਾਨੂੰ ਕਹਿੰਦਾ ਜੇ ਵੀ ਮੈਂ ਕਹਿੰਦਾ ਹੁੰਦਾ ਸੀ ਸਿਪਾਹੀਆਂ ਨੂੰ ਤੇਰੇ ਨਾਲ ਦੇ ਸਾਥ ਯਾਰ ਮੈਂ ਖੂਨ ਡੋਹ ਲਾਇਆ ਦੋ ਸਾਲ ਚੱਲੇ ਹੁਣ ਮੈਨੂੰ ਫੈਰ ਨਹੀਂ ਲੱਗਣਾ ਅੱਲਾ ਦੇ ਮੈਂ ਖੂਨ ਲਿਆ ਆਪਣਾ ਔਰ ਮੈਂ ਮੇਰੇ ਰੱਬ ਨੇ ਮੈਨੂੰ ਜਨਾਬ ਸਾਹਿਬ ਇਕੱਤਰ ਦੀ ਲੜਾਈ ਚ ਹਵਲਦਾਰ ਬਣਾ ਦਿੱਤਾ ਔਰ ਇਕੱਤਰ ਚ ਮੈਂ 6 ਮਜੌਰੀਆਂ ਸੀ 17 ਮਹੀਨੇ ਦੀ ਉਹਨਾਂ ਤੋਂ ਲਿਆ ਠੀਕ ਹੈ ਸਮਝ ਆਈ ਨਾ ਉਸ ਤੋਂ ਬਾਅਦ ਮੇਰੀ ਹੋ ਗਈ ਰਿਟਾਇਰਮੈਂਟ 1976 ਚ 1976 ਚ ਤੁਸੀਂ ਜਰੀ ਕਸਤ 1976 ਚ ਤੁਸੀਂ ਰਿਟਾਇਰਡ ਹੋ ਗਏ ਔਰ ਕਾਮਯਾਬ ਸਰਵਿਸ ਕੀਤੀ ਪਾਕਿਸਤਾਨ ਆਰਮੀ ਵਿੱਚ ਹੁਣ ਸਾਨੂੰ 2-4 ਸਵਾਲ ਜਿਹੜੇ ਮੇਰੇ ਦਰਮਿਆਨ 'ਚ ਰਹਿ ਗਏ ਸੀ ਤੁਹਾਡੇ ਵਾਲਦ ਸਾਹਿਬ ਤੇ ਤੁਹਾਡੇ ਭਾਈ ਪਹਿਲੇ ਉਹਨਾਂ ਬਾਰੇ ਦੱਸੋ ਕਿ ਉਹ ਕਿਵੇਂ ਅਪੜੇ ਸੀ ਇਸ ਤਰ੍ਹਾਂ ਹੋ ਗਏ ਵੀ ਕੁਛ ਮਿਲਟਰੀ ਜਿਹੜੀ ਨਾ ਮਸ਼ਹੂਰ ਪੈਠਾ ਤੇ ਜਾਂਦੀ ਤੋਂ ਸਮੇਂ ਪਤਾ ਹੋਗਾ ਹਾਂਜੀ ਤੇ ਨਹੀਂ ਫਿਰ ਸਕਦੀ ਜੀ ਉਹ ਜਦੋਂ ਮਿਲਟਰੀ ਨੇ ਜਿਵੇਂ ਤਕਸੀਮ ਹੋਇਆ ਸੀ ਉਹਨਾਂ ਨੂੰ ਇਸੇ ਤਰ੍ਹਾਂ ਮਿਲਟਰੀ ਦੇ 8 ਬੰਦੇ ਤੇ ਲਾਰੀ ਤੋਂ ਇਹ ਉਸ ਜ਼ੀਰੇ ਸ਼ਹਿਰ 'ਚ ਪਹੁੰਚ ਗਏ ਠੀਕ ਹੈ ਉਹਨਾਂ ਕਲਾਤਾ ਐਲਾਨ ਜਿਸ ਤਰ੍ਹਾਂ ਵੀ ਮੁਸਲਮਾਨ ਜਿੱਥੇ ਜਿੱਥੇ ਉਹ ਇਕੱਠੇ ਹੋਏ ਉਹ ਮਹਾਜਰ ਜਨਾਬ ਇੱਕ ਕਾਫਲੇ ਦੀ ਸ਼ਕਲ 'ਚ ਤਿਆਰ ਹੋ ਗਏ ਉਹ ਤੇ ਜਨਾਬ ਅੱਗੇ ਪਿੱਛੇ ਰਹਿੰਦੇ ਉਹ ਪਾਕਿਸਤਾਨ 'ਚ ਆ ਗਏ ਉਹਨਾਂ ਨੂੰ ਟੋਰਦਿਆਂ ਹੋਏ ਲਿਆਏ ਗੱਡਿਆ ਤੇ ਆਏ ਨੇ ਕੋਈ ਕਿਸ ਤਰ੍ਹਾਂ ਆਏ ਕੋਈ ਕਿਸ ਤਰ੍ਹਾਂ ਜੀ ਠੀਕ ਬਹਰਹਾਲ ਉਹ ਲਾਹੌਰ ਕੈਂਪ 'ਚ ਆ ਗਏ ਹਾਂਜੀ ਇਹ ਜਿਹੜੇ ਮੇਰੇ ਨਾਲ ਉਹ ਮੇਰੇ ਕਾਫਲੇ 'ਚੋਂ ਜਿਹੜੇ ਜੁਦਾ ਹੋਏ ਵਾਲਦਾ ਤੇ ਮੇਰਾ ਇੱਕ ਭਤੀਜਾ ਉਹ ਮੇਰਾ 1.5 ਸਾਲ ਛੋਟਾ ਸੀ ਮੇਰੇ ਤੋਂ ਉਹ ਮੇਰੀ ਵਾਲਦਾ ਕੋਲ ਸੀ ਇੱਕ ਰੁੜ ਗਿਆ ਨਹਿਰ ਦੇ ਵਿੱਚ ਰੁੜ ਵੀ ਗਿਆ ਰੁੜ ਗਿਆ ਨਾ ਉਹ ਜਿਹੜਾ ਛੋਟਾ ਸੀ ਉਹ ਮੇਰੇ ਭਾਈ ਦੀ ਬੀਬੀ ਉਹਦੇ ਸ਼ਹੀਦ ਹੋ ਗਈ ਉਹ ਲਾ ਹੀ ਤੂੰ ਬੇਟਾ ਸੀ ਕੋਲ ਇੱਥੇ ਲੱਗਾ ਨਹਿਰ 'ਚ ਡਿੱਗਿਆ ਤੇ ਨਹਿਰ 'ਚ ਰੁੜ ਗਿਆ ਅੱਛਾ ਤੁਹਾਨੂੰ ਦੱਸੀ ਨਾ ਵੀ ਨਹਿਰ 'ਚ ਹਾਂਜੀ ਤੁਹਾਡੀ ਵਾਲਦਾ ਨੇ ਛਾਲ ਮਾਰੀ ਸੀ ਇਸੇ ਪਰ ਮੈਂ ਸਵਾਲ ਕੀਤਾ ਵੀ ਉਹ ਕਿਵੇਂ ਆਪਣੇ ਪਾਕਿਸਤਾਨ ਹਾਂ ਉਹ ਫਿਰ ਉੱਥੋਂ ਰੜ ਗਿਆ ਉਹ ਔਰਤਾਂ ਦੇ ਨਾਲ ਜਿਸ ਤਰ੍ਹਾਂ ਨਾ ਵੱਡੀਆਂ ਔਰਤਾਂ ਨੂੰ ਨਾ ਉਹਨਾਂ ਪੁੱਛਿਆ ਜਾਂ ਉਹਨਾਂ ਦੇ ਮੁਕੱਦਰਾਂ ਜਿਵੇਂ ਹੈ ਸੀ ਉਹ ਕਾਫਲੇ ਦੀ ਸ਼ਕਲ 'ਚ ਆਏ ਅੱਛਾ ਇੱਥੇ ਲਾਹੌਰ ਸਾਡੇ ਕੋਲ ਵਾਕਫੀਅਤ ਹੈ ਸੀ ਵੱਡਿਆਂ ਦੀ ਸ਼ੋਹਵਾੜੀ ਇੱਕ ਜਗ੍ਹਾ ਹੈ ਲਾਹੌਰ ਠੀਕ ਹੈ ਮੁਗਲਪੁਰੇ ਦੇ ਕੋਲ ਸ਼ਾਲਮਾਰ ਬਾਗ ਨੂੰ ਜਾਈਏ ਠੀਕ ਹੈ ਵਾਲਦ ਸਾਹਿਬ ਨੂੰ ਵੀ ਉਹ ਜਗ੍ਹਾ ਦਾ ਪਤਾ ਸੀ ਤੇ ਮੇਰੀ ਵਾਲਦਾ ਨੂੰ ਉੱਥੇ ਫਿਰ ਇਕੱਠੇ ਹੋਏ ਤੇ ਮੇਰਾ ਭਾਈ ਜਿਹੜਾ ਸਾਦਿਕ ਤੈਨੂੰ ਕਹਿਣਾ ਮੈਂ ਉਹ ਦਰਿਆ ਦੇ ਵਿੱਚੋਂ ਲੰਘ ਆਇਆ ਤਾਰੂ ਸੀ ਜਦੋਂ ਫਾਇਰਿੰਗ ਹੋਈ ਵਿਆਸਾ ਦਰਿਆ ਕੇ ਕਿਹੜਾ ਵੱਜਦਾ ਠੀਕ ਹੈ ਉੱਥੋਂ ਲੰਘ ਕੇ ਤੇ ਉਹ ਵੀ ਇੱਥੇ ਆ ਗਿਆ ਅੱਛਾ ਉਹ ਇੱਕ ਦੂਸਰੇ ਦਾ ਪਤਾ ਚੱਲਦਾ ਕਿ ਫਲਾਣਾ ਕਿੱਥੇ ਫਲਾਣਾ ਕਿੱਥੇ ਇਹ ਮੌਲਵੀ ਅਬਦੁਲ ਰਫੀਕ ਦੇ ਨਾਲ ਮੇਰੇ ਵਾਲਦ ਸਾਹਿਬ ਗਿਆ ਸੀ ਬਹੁਤ ਬੜਾ ਮਸ਼ਹੂਰ ਆ ਅੱਛਾ ਜੀ ਉਹ ਫਿਰ ਲਾਹੌਰ ਆ ਗਏ ਲਾਹੌਰ ਆ ਗਏ ਭਾਈ ਵੀ ਪਹੁੰਚ ਗਏ ਵਾਲਦ ਸਾਹਿਬ ਵੀ ਪਹੁੰਚ ਗਏ ਤੇ ਸਾਰੇ ਇਕੱਠੇ ਹੋ ਗਏ ਫਿਰ ਜਿਸ ਤਰ੍ਹਾਂ ਮੌਲਵੀ ਸਾਹਿਬ ਇੱਥੇ ਆਏ ਨੇ ਮਿਲਟਰੀ ਉਹਨਾਂ ਦੇ ਵਾਕਫੀਅਤ ਵਾਲੇ ਆਦਮੀ ਸਨ ਉਹਨਾਂ ਨੇ ਇੱਥੇ ਇਹਨਾਂ ਨੂੰ ਆਰਜ਼ੀ ਅਲਾਟਮੈਂਟ ਜਿਹਨੂੰ ਕਹਿੰਦੇ ਸੀ ਹਾਂ ਇੱਕ ਕਿੱਲਾ ਜੀ ਕਿੱਲਾ ਕਿੱਲਾ ਜੀ ਉਹ ਇਹਨਾਂ ਸਾਰਿਆਂ ਨੂੰ ਮਿਲ ਚੁੱਕਿਆ ਸੀ ਉਹ ਇਹ 56 ਚੀਜ਼ ਮਿਲਿਆ 56-57 ਅੱਛਾ ਸਾਡਾ ਇਹ ਸਵਾਲ ਹੈ ਤੁਸੀਂ ਮਾਸ਼ਾਅੱਲਾ ਅੱਛੀ ਜ਼ਿੰਦਗੀ ਗੁਜ਼ਾਰੀ ਸਰਵਿਸ ਕੀਤੀ ਬੱਚੇ ਵੀ ਮਾਸ਼ਾਅੱਲਾ ਤੁਹਾਡੇ ਕਾਮਯਾਬ ਨੇ ਔਰ ਅਫਸਰ ਨੇ ਇਸ ਵੇਲੇ ਅਫਸਰ ਅੱਲਾ ਦੇ ਕਰਮ ਔਰ ਤੁਹਾਡੇ ਤੇ ਰੱਬ ਦੀ ਖਾਸ ਮਿਹਰ ਹੈ ਮਿਹਰਬਾਨੀ ਰਿਟਾਇਰਮੈਂਟ ਤੋਂ ਬਾਅਦ ਕੀ ਕੀਤਾ ਮੈਂ ਜੀ ਵਾਪਸ ਆਇਆ ਤੇ ਦੇਖਿਆ ਸੀ ਫੌਜੀ ਆਦਮੀ ਚਾਹ ਦੇ ਰਾਤ ਦੀ ਆਦੀ ਹੁੰਦੇ ਇੱਕ ਬੱਕਰੀ ਲਈ ਆ ਸਿਰਫ ਚਾਹ ਵਾਸਤੇ ਵੀ ਕਿਸੇ ਤੋਂ ਨਾ ਮੰਗਣਾ ਠੀਕ ਹੈ ਉਹਨੂੰ ਮੈਂ 2-4 ਦਿਨ ਮਹੀਨੇ ਪਾਲਿਆ ਦੋ ਤਿੰਨ ਬੱਚੇ ਦੇ ਦਿੱਤੇ ਅੱਛਾ ਮੈਨੂੰ ਸ਼ੌਕ ਹੋ ਗਿਆ ਮੈਂ ਬਾਹਰ ਲੈ ਜਾਣਾ ਆ ਜਾਣਾ ਉਹ ਮਸਜਿਦ 'ਚ ਜਾਣਾ ਸਫਾਈ ਕਰਨੀ ਨਮਾਜ਼ 5 ਵਕਤ ਪੜ੍ਹ ਕੇ ਤੇ ਅਲਹਮਦੁਲਿਲਾ ਇਹ ਫਿਰ ਜੇ ਕਿਸੇ ਨੇ ਕੋਈ ਮਜ਼ਦੂਰੀ ਕਹੀ ਤੇ ਉਹ ਵੀ ਕਰ ਲਈ ਠੀਕ ਹੈ ਜਿੱਧਰ ਦਿਲਾ ਹਾਲਾਂਕਿ ਮੈਂ ਜ਼ਿੰਦਗੀ 'ਚ ਕੰਮ ਨਹੀਂ ਕੀਤਾ ਲੇਕਿਨ ਬੱਚਿਆਂ ਵਾਸਤੇ ਕਰਨਾ ਹੁੰਦਾ ਠੀਕ ਹੈ ਉਹ ਕਰਦਿਆਂ ਕਰਦਿਆਂ ਸਾਰੇ ਕਹਿਣ ਲੱਗੇ ਯਾਰ ਤੂੰ ਇਵੇਂ ਕਰ ਵੀ ਉੱਥੇ ਆਜ਼ਾਨ 5 ਵਕਤ ਨਾ ਹੋਵੇ ਜਿੱਥੇ ਮੇਰੀ ਉੱਥੇ ਦਿਲ ਕਿਵੇਂ ਲੱਗੇ ਮੈਂ ਤਾਂ ਹਰ ਜਗ੍ਹਾ ਤੇ ਰਹਿ ਕੇ ਆ ਮੈਂ ਤੈਨੂੰ ਮਿਲਿਆ ਤੇ ਕਹਿੰਦਾ ਯਾਰ ਕੋਈ ਕਰੋ ਮਸਜਿਦ ਦਾ ਕੋਈ ਕਰੋ ਉਹ ਫਿਰ ਤੁਸੀਂ ਫੌਜੀ ਸਾਹਿਬ ਕਰੋ ਮੈਂ ਕਹਿੰਦਾ ਅੱਲਾ ਕਰਨਾ ਯਾਰ ਮੈਂ ਕੌਣ ਕਰਨਾ
ਉਹ ਕਹਿੰਦਾ ਤੂੰ ਹੀ ਯਾਰ ਬੱਚੇ ਪੜ੍ਹਾ ਦੇ ਨਾਲੇ ਨਮਾਜ਼ ਪੜ੍ਹਾ ਮੈਂ ਕਿਹਾ ਮੇਰੇ ਤੇ ਜੁਸਤੀ ਦੇ ਕਿਉਂ ਮੈਂ ਤੇ ਖੜੇ ਹੋ ਕੇ ਪਿਸ਼ਾਬ 21 ਸਾਲ ਕੀਤਾ ਮੈਂ ਕਿਸ ਤਰ੍ਹਾਂ ਮਾਮਦ ਕਰ ਸਕਦਾ ਮੇਰੇ ਕੋਲ ਤੇ ਇਹਦੀ ਖੂਬੀ ਨਹੀਂ ਮੈਂ ਚਲਾ ਗਿਆ ਜਾਮਿਆ ਫਰੀਦੀਆ ਸਾਹਿਬਾ ਸਾਹਿਬਾ ਅੱਛਾ ਜੀ ਉੱਥੇ ਮਨਜ਼ੂਰ ਸ਼ਾਹ ਸਾਹਿਬ ਨਾਲ ਮੇਰੀ ਮੁਲਾਕਾਤ ਹੋ ਗਈ ਬੜੀ ਲੰਬੀ ਬਾਤ ਹੈ ਠੀਕ ਹੈ ਉਹਨਾਂ ਨੂੰ ਮੈਂ ਗੱਲ ਸੁਣਾਈ ਔਰ ਮੈਨੂੰ ਲੋਕ ਕਹਿੰਦੇ ਨੇ ਵੀ ਤੂੰ ਨਮਾਜ਼ ਪੜ੍ਹਾ ਬੱਚੇ ਪੜ੍ਹਾ ਤੇ ਮੈਂ ਉਹਨੂੰ ਤਬਲੀਗ ਤਾਂ ਸਿਰਫ ਇੱਕ ਕੀਤੀ ਮਸਜਿਦ ਦੀ ਅੱਛਾ ਜੀ ਉਹਨਾਂ ਕੋਲ ਚਲਾ ਗਿਆ ਉਹਨਾਂ ਇੱਕ ਸਬਕ ਐਸਾ ਦਿੱਤਾ ਜਿਹੜਾ ਅੱਜ ਵੀ ਜ਼ਿਹਨ 'ਚ ਹੈ ਠੀਕ ਹੈ ਮੈਂ ਪੁੱਛਿਆ ਵੀ ਤੂੰ ਇਹ ਦੱਸ ਵੀ ਹਜ਼ਰਤ ਉਮਰ ਰਜ਼ੀ ਅੱਲਾਹ ਤਾਲਾ ਮੁਤਲਕ ਜਾਣਦਾ ਸਾਰੀ ਸਟੋਰੀ ਸੁਣਾਏ ਨਾ ਫੌਜ ਦੀ ਉਹਨਾਂ ਕਹਿੰਦੇ ਉਹਨਾਂ ਦੇ ਮੁਤਲਕ ਜਾਣਨਾ ਮੈਂ ਕਿਹਾ ਜਾਣਨਾ ਬਹੁਤ ਮੁਸ਼ਕਿਲ ਹੈ ਪੜ੍ਹਿਆ ਆਇਆ ਸੀ ਪਹਿਲੇ ਦੂਸਰੀ 'ਚ ਵੀ ਪੜ੍ਹ ਦੇ ਅੱਛਾ ਜੀ ਉਹਨਾਂ ਕਹਿੰਦਾ ਫਿਰ ਤੂੰ ਐਵੇਂ ਕਰ ਤੇਰੇ ਮੇਰੇ ਅੱਲਾਹ ਨੇ ਜਦੋਂ ਉਹਨੇ ਮੁਸਲਮਾਨ ਹੋਏ ਨੇ ਤੇ ਹਜ਼ੂਰ ਸੱਲਲਾ ਸਲਮ ਦੀ ਖਿਦਮਤ ਪੇਸ਼ ਹੋਏ ਨੇ ਬੜੀ ਲੰਬੀ ਪਿਛਲੀ ਬਾਤ ਸੁਣਾ ਕੇ ਆਕਾ ਅਲੈਹਿ ਸਲਾਤੁ ਵਸਲਾਮ ਪੁੱਛਿਆ ਇੱਥੋਂ ਕੱਪੜਾ ਖਿੱਚ ਕੇ ਉਮਰ ਕਿਵੇਂ ਆ ਯਾਰ ਰਸੂਲਲਾ ਸੱਲਲਾ ਸਲਮ ਇਮਾਨ ਲੈਣ ਵਾਸਤੇ ਤੇ ਮੇਰੇ ਅੱਲਾਹ ਨੇ ਬਈ ਨਾਜ਼ਰ ਫਰਮਾਤੀ ਐ ਮਹਿਬੂਬਾ ਮੈਂ ਉਮਰ ਦੀਆਂ ਕੁਫਰ ਦੀਆਂ ਗਲਤੀਆਂ ਵੀ ਗੁਨਾਹ ਵੀ ਨੇਕੀਆਂ ਤਬਦੀਲ ਕਰ ਦਿੱਤੇ ਮਾਸ਼ਾਅੱਲਾ ਸੁਭਾਨ ਅੱਲਾਹ ਤੂੰ ਬੱਲਾ ਅੱਲਾਹ ਦਾ ਬੰਦਿਆ ਵੀ ਉੱਥੇ ਹੀ ਪੜਿਆ ਉੱਥੇ ਫੌਜ ਨੌਕਰੀ ਕੀਤੀ ਤੂੰ ਉਸ ਬਾਦੀ ਚ ਗਿਆ ਤੇਰੀ ਉਹ ਡਿਊਟੀ ਪਿਛਲੀ ਖਤਮ ਹੋ ਗਈ ਹਾਂ ਜਿਹੜੀ ਤੂੰ ਕਰਕੇ ਆਇਆ ਮੇਰਾ ਰੱਬ ਜਿਹਨੂੰ ਚਾਹੇ ਚੁਣ ਲਵੇ ਠੀਕ ਹੈ ਉਹਦੀ ਇਹ ਖੂਬੀ ਆ ਜਿਹਨੂੰ ਚਾਹੇ ਚੁਣ ਲੈ ਅਗਰ ਤੂੰ ਦਾੜੀ ਨਾ ਰੱਖੀ ਖਤ ਨਾ ਕਰਾਇਆ ਤੇ ਉਹ ਲੋਕਾਂ ਨੂੰ ਨਾ ਪੜਾਇਆ ਤੇ ਤੂੰ ਗੁਨਾਹਗਾਰ ਚੱਲ ਤੂੰ ਜਾ ਕੇ ਤੇ ਉਹਨਾਂ ਨੂੰ ਪੜ੍ਹਾ ਵੀ ਤੇ ਨਮਾਜ਼ ਵੀ ਪੜ੍ਹਾ ਤੁਹਾਨੂੰ ਹੁਕਮ ਹੋ ਗਿਆ ਫਿਰ ਕਿੰਨੇ ਸਾਲ ਤੁਸੀਂ ਇਮਾਮਤ ਕੀਤੀ ਮਾਸ਼ਾਅੱਲਾ ਜੀ ਮੈਂ ਜੀ ਤਕਰੀਬਨ ਆਪਣੇ ਅੰਦਾਜ਼ੇ ਦੇ ਮੁਤਾਬਕ ਮੈਂ 32-33 ਸਾਲ ਪਰ ਪਹਿਲੇ ਤੁਸੀਂ ਜਿਹੜੇ ਸਾਡਾ ਕੈਮਰਾ ਆਫ ਸੀ ਤੁਸੀਂ ਗੱਲ ਕੀਤੀ ਕਿ ਰਿਜ਼ਕੇ ਹਲਾਲ ਦੀ ਬਰਕਤ ਰਿਜ਼ਕੇ ਹਲਾਲ ਦੀ ਬਰਕਤ ਵਿੱਚ ਤੁਸੀਂ ਕੀ ਕੀਤਾ ਉਹ ਇਸ ਤਰ੍ਹਾਂ ਕੀਤਾ ਵੀ ਇੱਕ ਬੱਕਰੀ ਤੋਂ ਮੈਨੂੰ ਮੱਝ ਮਿਲ ਗਈ ਹਾਂ ਇੱਕ ਮੱਝ ਤੋਂ ਮੈਂ 2 ਮੱਝਾਂ ਰੱਖੀਆਂ ਬੱਚੀਆਂ ਮੇਰੀਆਂ ਉਹ ਪੱਠੇ ਪਾਉਣ ਲੱਗ ਗਿਆ ਅੰਦਰ ਠੀਕ ਹੈ ਉਹਦੇ ਚੋਂ ਕਮਾਈ ਕਰਦੇ ਮਸਜਿਦ ਦੇ ਵਿੱਚੋਂ ਮੈਂ ਇਹ ਮੇਰੇ ਬੱਚੇ ਵੀ ਮੇਰੇ ਕੋਲ ਹੁਣ ਵੀ ਲੈ ਚ ਪਿਆ ਨੇ ਕਿ ਮੈਂ ਸਮਝਦਾ ਸੀ ਕਿ ਮੈਨੂੰ ਇੱਥੋਂ ਜਾਗ ਲੱਗੀ ਆ ਇਸ ਜਗ੍ਹਾ ਤੋਂ ਨਵੀਂ ਮਸਜਿਦ ਤੁਸੀਂ ਅੱਜ ਵੀ ਜਾ ਕੇ ਦੇਖੋਗੇ ਤਾਂ ਮਾਸ਼ਾਅੱਲਾ ਮਸਜਿਦ ਬਣੀ ਹੋਈ ਠੀਕ ਹੈ ਉਹ ਮਸਜਿਦ ਪੱਕੀ ਕਿੱਥੇ ਕੱਚੀ ਕਿੱਥੇ ਪੱਕੀ ਕਿੱਥੇ ਲੋਕ ਅੱਜ ਹਾਫਜ਼ੇ ਕੁਰਾਨ ਨੇ ਕਿੱਥੇ ਕਾਰੀ ਨੇ ਜਿੱਥੇ ਬੰਦਾ ਲੱਭ ਰਿਹਾ ਸੀ ਤਰਾਵੀਆਂ ਪੜ੍ਹਾਉਣ ਨੂੰ ਮੈਂ ਪੋਤੇ ਨੂੰ ਕਿਹਾ ਸੀ ਵੀ ਤੂੰ ਜੋ ਕੁਛ ਕਹੇਗਾ ਮੰਗੇਗਾ ਮੈਂ ਦਊਂਗਾ ਪੋਤਾ ਮੇਰੇ ਦੋ ਨੇ ਇੱਥੇ ਵੀ ਕੁਰਾਨ ਹਿਫਜ਼ ਕਰ ਠੀਕ ਹੈ ਮੈਂ ਆਪਦੇ ਬੇਟੇ ਨੂੰ ਉਸਨੂੰ ਪੋਤੇ ਨੂੰ ਕੁਰਾਨ ਹਿਫਜ਼ ਕਰਾਇਆ ਔਰ ਕਰਾ ਕੇ ਪਹਿਲੀਆਂ ਤਰਾਵੀਆਂ ਹਾਫਜ਼ ਕੁਰਾਨ ਉਸਨੇ ਉੱਥੇ ਜਾ ਪੜ੍ਹਿਆ ਵਾਹ ਜੀ ਮਾਸ਼ਾਅੱਲਾ ਉਸ ਮੇਰੀ ਮਸਜਿਦ 'ਚ ਮਾਸ਼ਾਅੱਲਾ ਬਾਬਾ ਜੀ ਤੁਹਾਡੀ ਕਹਾਣੀ ਸੁਣ ਕੇ ਸਾਡਾ ਹੌਸਲਾ ਵੀ ਵਧਿਆ ਕਿ ਇਨਸਾਨ ਹਿੰਮਤ ਕਰੇ ਤਾਂ ਮੌਤ ਨੂੰ ਵੀ ਹਰਾ ਸਕਦਾ ਹੈ ਫਿਰ ਤੁਹਾਡੀ ਕਹਾਣੀ ਸੁਣ ਕੇ ਸਾਡਾ ਇਮਾਨ ਵੀ ਪੱਕਾ ਹੋਇਆ ਕਿ ਇੱਕ ਬੰਦਾ ਹਲਾਲ ਕਮਾ ਕੇ ਆਪਣੇ ਆਪ ਨੂੰ ਪੁਰਸਕੂਨ ਵੀ ਰੱਖ ਸਕਦਾ ਹੈ ਤੇ ਦੁਨੀਆ ਔਰ ਆਖਰਤ ਦੀ ਕਾਮਯਾਬੀ ਵੀ ਹਾਸਲ ਕਰ ਸਕਦਾ 2 ਬੱਚਿਆਂ ਨੂੰ ਤਾਲੀਮ ਦਵਾਈ ਜੀ ਮੇਰੇ ਕੋਲ ਇਹ ਜ਼ਮੀਰ ਸੀ ਬਿਲਕੁਲ ਔਰ ਇਹਦੇ ਚੋਂ ਬੱਚੇ ਤੁਹਾਡੇ ਅਫਸਰ ਬਣੇ ਔਰ ਇੱਕ ਦੱਸੋ ਆਖਰੀ ਸਵਾਲ ਅਸੀਂ ਸਾਰੇ ਬਜ਼ੁਰਗਾਂ ਨੂੰ ਕਰਨੇ ਆ ਬਹੁਤ ਲੰਮਾ ਪੈਂਡਾ ਲੰਘ ਗਿਆ ਔਰ ਉਸ ਪਿੰਡ ਛੱਡੇ ਨੂੰ ਪਰ ਫਿਰ ਵੀ ਕਦੇ ਆਪਣਾ ਉਹ ਪਿਛਲਾ ਸ਼ਹਿਰ ਯਾਦ ਆਉਂਦਾ ਹੈ ਸ਼ਹਿਰ ਤੇ ਭੁੱਲ ਸਕਦਾ ਹੀ ਨਹੀਂ ਇਹ ਤਾਂ ਸਵਾਲ ਹੀ ਪੈਦਾ ਨਹੀਂ ਜਿੰਨਾ ਗਲੀਆਂ 'ਚ ਅਸੀਂ ਫਿਰੇ ਹਾਂ ਔਰ ਅਸੀਂ ਜਿੰਨਾ ਮਸਜਿਦਾਂ ਨਮਾਜ਼ ਪੜ੍ਹਦੇ ਰਹੇ ਔਰ ਜਿਸ ਤਰ੍ਹਾਂ ਖੇਡਦੇ ਰਹੇ ਉਹ ਗਲੀਆਂ ਅੱਜ ਵੀ ਯਾਦ ਨੇ ਉਹ ਭੁੱਲ ਸਕਦੀਆਂ ਨੇ ਉਹ ਛੱਤਾਂ ਅੱਜ ਯਾਦ ਹੈ ਜਿੱਥੇ ਕੋਠੇ 'ਤੇ ਬਹਿ ਕੇ ਅਸੀਂ ਵਾਲਦਾ ਦੇ ਕੋਲ ਬਹਿੰਦੇ ਸੀ ਬੜੇ ਸਕੂਨ ਉਹ ਸ਼ਹਿਰ ਯਾਦ ਨੇ ਉਹ ਖੂਹ ਯਾਦ ਨੇ ਉਹ ਬਾਗ ਯਾਦ ਨੇ ਸਮਝ ਆਈ ਨਾ ਉਹ ਇਹਨਾਂ ਦੀਆਂ ਜਿਹੜੀਆਂ ਰਸਮਾਂ ਰਿਵਾਜਾਂ ਸੀ ਨਾ ਹਿੰਦੂਆਂ ਦੀਆਂ ਉਹ ਵੀ ਸਾਨੂੰ ਪਤਾ ਵੀ ਅਸੀਂ ਦੇਖਣ ਜਾਂਦੇ ਸੀ ਅੱਜ ਦੁਸਹਿਰਾ ਜੀ ਅੱਜ ਫਲਾਨੀ ਅੱਜ ਦੀਵਾਲੀ ਹੈ ਚਲੋ ਚਲੇ ਸ਼ਹੀਦੋ ਜੀ ਇਕੱਠੇ ਰਹਿੰਦੇ ਬਿਲਕੁਲ ਸਹੀ ਹਾਂ ਬਿਲਕੁਲ ਠੀਕ ਸਾਨੂੰ ਤੇ ਪਤਾ ਹੀ ਨਹੀਂ ਸੀ ਦੁਨੀਆ ਦਾ ਉਸ ਵੇਲੇ ਕੋਈ ਨਫ਼ਰਤ ਨਹੀਂ ਸੀ ਆਪਸ ਵਿੱਚ ਨਹੀਂ ਕੋਈ ਪਤਾ ਨਹੀਂ ਕਿਸੇ ਕਿਸਮ ਦੇ ਵੀ ਸਾਹਿਬ ਮੈਂ ਤਾਂ ਕੁਝ ਨਹੀਂ ਦੇਖੀ ਇਹਦਾ ਚ ਹੋਵੇ ਹਾਂ ਗਾਂ ਨੂੰ ਜੇ ਬਾਰੇ ਸੀ ਕਰਦੇ ਤੇ ਸਾਨੂੰ ਵੱਡੇ ਪਿੰਡਾਂ ਚ ਕਿਤੇ ਕਰਕੇ ਜਾਣੀ ਹਾਂ ਗਾਂ ਨੇ ਸੀ ਜਮਾ ਕਰਦੇ ਬਾਕੀ ਕੋਈ ਰੁਕਾਵਟ ਨਹੀਂ ਸੀ 47 ਵਿੱਚ ਜਿਹੜਾ ਨਫ਼ਰਤ ਦਾ ਹੱਲਾ ਵੱਜਿਆ ਉਹ ਯਕਦਮ ਹੀ ਫਿਰ ਪੈਦਾ ਹੋਇਆ ਹਾਂਜੀ 47 ਵਿੱਚ ਜਿਹੜਾ ਉਹਨਾਂ ਨੇ ਮਾਰ ਵੱਢ ਕੀਤੀ ਹਾਂਜੀ ਹਾਂਜੀ ਉਹ ਨਫ਼ਰਤ ਅਵਾਮ ਦੀ ਨਫ਼ਰਤ ਸੀ ਜਾਂ ਉਹ ਉਹਨਾਂ ਦੀ ਸਰਕਾਰੀ ਜਾਂ ਰਿਆਸਤੀ
ਸਤਾ ਤੇ ਉਹਨਾਂ ਦੇ ਵਿੱਚ ਇਹ ਸੀ ਵੀ ਪਹਿਲੇ ਇਧਰੋਂ ਪਿੰਡੀ ਵੱਲੋਂ ਰਾਵਲਪਿੰਡੀ ਵੱਲੋਂ ਕਿਹਾ ਜੀ ਉਹਨਾਂ ਨੇ ਮਾਰਤੇ ਜੀ ਸਿੱਖਾਂ ਦੀਆਂ ਔਰਤਾਂ ਨੂੰ ਆਈ ਕੀਤਾ ਜੀ ਉਹ ਕੀਤਾ ਮਤਲਬ ਗੱਡੀ ਦੇ ਵਿੱਚੋਂ ਕੱਟ ਕੇ ਉਹਨਾਂ ਜ਼ਖਮੀ ਕੀਤਾ ਫਿਰ ਉਹ ਜਿਵੇਂ ਜਿਵੇਂ ਤੁਹਾਨੂੰ ਪਤਾ ਹਵਾ ਚੱਲਦੀ ਹੈ ਲੋਕ ਮਹਾਜਰ ਇਧਰੋਂ ਗਏ ਉਹਨਾਂ ਜਾ ਕੇ ਦੱਸਿਆ ਵੀ ਸਾਡੇ ਨਾਲ ਤਾਂ ਮੁਸਲਮਾਨਾਂ ਨੇ ਇਹ ਕੁਛ ਕੀਤਾ ਉਹ ਫਿਰ ਸਿੱਖ ਕੌਮ ਹੈ ਬੁਰੀ ਹੋਈ ਉਹਨਾਂ ਫਿਰ ਜਿੱਥੇ ਜਿੱਥੇ ਕੋਈ ਮੁਸਲਮਾਨ ਬੈਠਾ ਉਹਨਾਂ ਨੂੰ ਬਹੁਤ ਕੰਮ ਜਿਹੜੇ ਸਨ ਸਿੱਖਾਂ ਦੇ ਪਿੰਡਾਂ ਚ ਰਹਿੰਦੇ ਲੋਕ ਮਿਸਤਰੀ ਮੁਸਤਰੀ ਜਾਂ ਜੇ ਉਹ ਕੰਮ ਕਰਨ ਵਾਲੇ ਕਿਉਂਕਿ ਆਮ ਲੋਕ ਤੁਸੀਂ ਦੇਖਿਆ ਹੋਗਾ ਦੌਲਤ ਮੈਂ ਤਾਂ ਦੇਖੀ ਹਿੰਦੂਆਂ ਕੋਲੇ ਜ਼ਿਆਦਾ ਮੁਸਲਮਾਨ ਕੋਈ ਚੌਧਰੀ ਹੈ ਪੈਲੀ ਵਾਲਾ ਹੈ ਤੇ ਹੈ ਨਹੀਂ ਤਾਂ ਆਮ ਮਜ਼ਦੂਰ ਹੀ ਲੋਕ ਦੇਖੇ ਆ ਸਹੀ ਤਾਂ ਹੁੰਦੇ ਸੀ ਠੀਕ ਹੈ ਠੀਕ ਹੈ ਅੱਲਾ ਦੀ ਕਰਮ ਨਵਾਜ਼ੀ ਹੈ ਜੀ ਬਸ ਜੋ ਕੁਛ ਹੋਗਾ ਹੁਣ ਦੁਆ ਕਰੋ ਵੀ ਅੱਲਾ ਇਮਾਨ ਨਾਲ ਖਾਤਮਾ ਹੋ ਜਾਏ ਆਮੀਨ ਆਮੀਨ ਅੱਲਾ ਸਹੀ